दस देना जी जदों आपां लाइव हो गए ते काम आपां छेती नबेड़ देना। मैनू लगदा कि आपां शायद लाइव हो गए हाँ। हाँ जी आ गया वीर दा नोटिस। सत श्री अकाल वीर जी संधु साहब। सत श्री अकाल। सत श्री अकाल। की हाल चाल ने बाबे? ठीक ठाक हो? चढ़दी कला जी? जे हो गए लाइव तुहानू लग रहा कि सारा कुछ ठीक है? जग्गी बाजवा सत श्री अकाल। सत श्री अकाल। की हाल चाल ने? चढ़दी कला। तो उम्मीद करते हैं कि तुसी सारे ठीक ठाक होंगे। तो शेयर कर लेना जी। चढ़दी कला सब ठीक ठाक हो जी? वेरी गुड, वेरी गुड। लो जी मित्रों कर लो शेयर जी। आप गलबात करते हैं। मैं थोड़े जे कागज पत्र कट्ठे कर लवा। सुख दर्शन सरवारा जी, सरवारा साहब, गुरदेव सिंह जी शेयर कर लो ते आपा फिर पाठ शुरू कर दे। अपना साडा पाठ ना तो सवेर दा हुंदा जपजी साहब दा ते ना रहिरास साहब दा हुंदा, ना सौण लगे कीर्तन सोले दा हुंदा। साडा तां पाठ जिहड़ा हुंदा उह तुसीं जाणदे ही हो। ठीक ठाक हो सरवारा साहब? की हाल चाल है? जी करो जी शेयर। वेरी गुड, वेरी गुड। जे किसी नूं तकलीफ हुंदी है तां उह हुंदी रहे। गुरदेव सिंह जी कनेडा वाले की हाल चाल ने? चढ़दी कला ठीक ठाक हो? वाह थोड़े जे बंदे मैं चाहना कि होर जुड़ जाए तो फिर आप करते हैं जी ये अज का लाइव। ठीक है जी। अवतार थेथी जी की हाल चाल ने? ठीक ठाक हो? सत श्री अकाल जी। सत श्री अकाल जी। किवें हो सारे? ठीक ठाक हो? पहला एक छोटी जी कविता, क्योंकि जदों भी कोई लोक आवाज़ बन के वड्डे वड्डे मगरमच्छां नूं सवाल पुछण की कोशिश करता तो उहदे ते प्रशांत भूषण वाली गल हो जाती है। जिवें प्रशांत भूषण ने सुप्रीम कोर्ट के जज नूं बिना हैलमेट तो लॉकडाउन के दौरान करफ्यू लगे के दौरान मोटरसाइकिल ते सवारी करदे नूं देखिया सी तां उहने चैलेंज किया सी ट्विटर हैंडलर ते अपने ते ते उत्थे गलबात कीती सी कि तुसी तुहाडे कोले कचहरियां दे विच केस सुनण वास्ते लॉकडाउन लग्या करफ्यू लग्या तुसी सुणदे नहीं जरूरी मामले भी पर तुहानूं मोटरसाइकिल चलाउण दी वेल हैगी है। सो उहदे ते परसनली उस जज ते सवाल चुके सी ते उहनां ने इहदा मसला बना लिया कि इह जी सुप्रीम कोर्ट की तौहीन कीती है ते इहनू पेश होना पैना, उहदे खिलाफ मुकदमा भी सुना दिता ते माफ़ी मंगण दा दो तीन दिन वास्ते टाइम दिता। पर प्रशांत भूषण भी इनकलाबियों की अंश दे विच्चों बंदा निकलिया, वह कहिंदा ना कल माफ़ी मंगी ते ना अज मंगनी ते ना कल नू मंगनी। यह सारा मतलब हौसला देखो बंदे दा कि सुप्रीम कोर्ट ने फैसला सुना दिता कि छेती तो छेती इस मामले दे विच माफ़ी मंग लै क्योंकि यह कंटेंप्ट ऑफ कोर्ट है ते यह तुसी नहीं कर सकते ते तुसी जज के खिलाफ बोलिया। उन्हें जज के खिलाफ बोलिया, उन्हें कोर्ट के खिलाफ नहीं बोलिया। नाले कंटेंप्ट ऑफ कोर्ट हुंदी है जिहड़ी तौहीन हुंदी है वह हुंदी है कि जदों जज ने कोई जज के बेंचिस ने कोई फैसला सुना दिता तो उहदे ते तुसी किंतु परंतु करो। वैसे किंतु परंतु किया जाता है, किंतु परंतु तां किया जाता है कि कई बार जिहड़े फैसले हुंदे है वह सबूतों की घाट अनुसार तो वह गलत ले जाते हैं तो उहदे विच फिर चैलेंज करने वास्ते अपील की जाती है हायर कोर्ट के विच। ओ राइट हुंदा हरेक दा। ते अवतार सिंह सिद्धू की हाल चाल है? सत श्री अकाल। चढ़दी कला सुखवीर तातले जी सत श्री अकाल जी। सत श्री अकाल।
ਚੜ੍ਹਦੀ ਕਲਾ ਠੀਕ ਠਾਕ ਹੋ। ਉਪਿੰਦਰ ਸ਼ੈਲੀ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਡੇ ਵੀਰ ਕਾਫੀ ਜੁੜ ਗਏ ਨੇ ਜੀ, ਬੁੱਜ ਕੁਲਜੀਤ ਜੀ ਜੁੜ ਗਏ ਨੇ ਜੀ, ਸਰਵਾਰਾ ਸਾਹਿਬ ਜੁੜ ਗਏ ਨੇ ਜੀ, ਬਹੁਤ ਸਾਰੇ ਵੀਰ ਸਾਡੇ ਨਾਲ ਜੁੜ ਗਏ ਨੇ। ਚੜ੍ਹਦੀ ਕਲਾ 'ਚ ਰਹੋ ਅਤੇ ਅੱਜ ਕਾਫੀ ਅਹਿਮ ਗੱਲਾਂ ਜਿਹੜੀਆਂ ਤੁਹਾਡੇ ਨਾਲ ਕਰਨੀਆਂ, ਇੱਕ ਦੋ ਬੀਬੀਆਂ ਦੇ ਜਿਹੜੇ ਹੈ ਉਹ ਵੀ ਖੁਲਾਸੇ ਕਰਨੇ ਆ। ਸ਼ੇਅਰ ਕਰ ਲਓ ਜਿੰਨਾ ਹੁੰਦਾ, ਅਤੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ। ਜਿੰਨਾ ਲੋਕ ਆਵਾਜ਼ ਨੂੰ ਦਬਾਉਣ ਦੀ, ਵੱਡੇ ਲੋਕ, ਵੱਡੇ ਮਗਰਮੱਛ ਜਾਂ ਪੋਲੀਟੀਕਲ ਲੀਡਰ ਜਾਂ ਨਿਆਂ ਪ੍ਰਣਾਲੀਆਂ ਲੋਕ ਆਵਾਜ਼ ਨੂੰ ਦਬਾਉਣ ਦੀ ਜਿੰਨੀ ਕੋਸ਼ਿਸ਼ ਕਰਨਗੀਆਂ, ਉੱਨੀ ਲੋਕ ਆਵਾਜ਼ ਵੱਧਦੀ ਜਾਊਗੀ। ਅਤੇ ਉਹਦੇ ਮਾਮਲੇ 'ਚ ਸਾਡੇ ਹਰਕੇਸ਼ ਸਿੱਧੂ ਜੀ IAS ਸਾਬਕਾ DC ਸੰਗਰੂਰ ਨੇ ਇੱਕ ਕਵਿਤਾ ਲਿਖੀ ਹੈ, ਉਹ ਮੈਂ ਸ਼ੇਅਰ ਕਰਨੀ ਚਾਹੂੰਗਾ ਬਿਫੋਰ ਵੀ ਗੋ ਐਨੀ ਫਰਦਰ। ਆ ਸੱਚ ਤਾਂ ਸੁਕਰਾਤ ਯਾਰੋ, ਆ ਸੱਚ ਦਾ ਸੁਕਰਾਤ ਯਾਰੋ ਅਜੇ ਤੱਕ ਮਰਿਆ ਨਹੀਂ। ਜ਼ਹਿਰ ਪੀ ਕੇ ਝੂਠ ਹੱਥੋਂ ਸੱਚ ਦੇਖੋ ਫਿਰ ਡਰਿਆ ਨਹੀਂ। ਅਦਾਲਤਾਂ 'ਚ ਬੈਠੇ ਹੋਏ ਦੇਵਤਿਓ ਸੱਚ ਤੁਸੀਂ ਕਿਉਂ ਜਰਿਆ ਨਹੀਂ। ਜੇ ਸੱਚ ਦੀ ਚਿੰਗਾੜੀ ਬਲ ਗਈ ਤਾਂ ਇਹ ਫੂਕ ਦਿਓ ਅਦਾਲਤਾਂ, ਲੋਕ ਰਾਜ ਦੇ ਇਹ ਚਾਰ ਥੰਮ ਜੋ ਨਿੱਤ ਨਿੱਤ ਨੇ ਕਰ ਰਹੇ ਜਹਾਲਤਾਂ। ਸੁਣੋ ਚਾਰ ਥੰਮਾਂ ਬਿਨਾਂ ਵੀ ਤਾਂ ਹੋਰ ਬਹੁਤ ਸਾਰੇ ਲੋਕ ਨੇ, ਕਦੇ ਸਾਰੇ ਤੁਰ ਪਏ ਜੇ ਇਕੱਠੇ ਹੋ ਕੇ ਬਣ ਜਾਣੇ ਤੁਹਾਡੇ ਮੰਜੀ ਠੋਕ ਨੇ। ਜਾਪੇ ਚੰਗੇ ਕਰਮਾਂ ਦੀ ਨਿਸ਼ਾਨੀ, ਇਹਨਾਂ ਛੇੜ ਲਏ ਅੱਕੇ ਬੋਕ ਨੇ। ਸੁਕਰਾਤ ਨੇ ਜੇ ਮਰਦਾ ਤਾਂ ਹੱਕ ਸੱਚ, ਸੁਕਰਾਤ ਨਾ ਜੇ ਮਰਦਾ ਤਾਂ ਹੱਕ ਸੱਚ ਅਤੇ ਨਿਆਂ ਇਨਸਾਫ ਮਰ ਜਾਣਾ ਸੀ। ਪ੍ਰਸ਼ਾਂਤ ਭੂਸ਼ਣ ਹੋਰਾਂ ਦੇ ਨਾਂ ਹੱਥੋਂ ਕਦੇ ਮੁੜ ਇਹ ਇਤਿਹਾਸ ਦੁਹਰਾਉਣਾ ਸੀ। ਲੱਗ ਗਈ ਹੈ ਹੱਕ ਸੱਚ ਦੀ ਲੜਾਈ, ਵਿਗਲ ਵੱਜ ਗਿਆ ਏ ਜੰਗ ਘੋਲ ਦਾ। ਇਲਮੀ ਅਤੇ ਕਲਮੀ ਯੋਧਿਓ ਨਾ ਉੱਕਿਓ, ਹੁਣ ਅੱਜ ਡਗਾ ਵੱਜ ਗਿਆ ਏ ਢੋਲ ਦਾ। ਉੱਠੋ ਗੈਰ ਸਿਆਸੀ ਲੋਕੋ, ਸਿਆਸੀ ਲੋਕਾਂ 'ਤੇ ਬਿਲਕੁਲ ਵੀ ਇਤਬਾਰ ਨਹੀਂ ਕੋਈ ਰਿਹਾ ਕਿ ਇਹ ਕੋਈ ਲੋਕ ਪੱਖ ਦੀ ਗੱਲ ਕਰਨਗੇ ਜਾਂ ਨਹੀਂ ਕਰਨਗੇ। ਪਰ ਇਹ ਇਕੱਲੇ ਕਾਰੇ ਦੇਖੋ, ਇਲਮੀ ਅਤੇ ਕਲਮੀ ਯੋਧਿਓ ਨਾ ਉੱਕਿਓ, ਅੱਜ ਡਗਾ ਵੱਜ ਗਿਆ ਏ ਢੋਲ ਦਾ। ਉੱਠੋ ਗੈਰ ਸਿਆਸੀ ਲੋਕੋ, ਇਕੱਠੇ ਹੋ ਜਾਓ, ਛੇੜ ਦੇਵੋ ਘੋਲ ਮੁੱਦਿਆਂ ਦੀ ਲਹਿਰ ਦਾ। ਗਲਾ ਘੋਟ ਦਿਓ ਹੁਣ ਨਾਲੇ ਰਲ ਸਾਰੇ ਫਿਰਕੇ ਅਤੇ ਵੱਡੀ ਖੋਰੀ ਵਾਲੀ ਜ਼ਹਿਰ ਦਾ। ਇਹ ਇਕੱਲੇ ਕਾਰੇ ਦੀ ਨਹੀਂ ਹੈ ਜੰਗ, ਇਹਨੂੰ ਜਾਣੋ ਲਹਿਰ ਸਾਰੇ ਆਵਾਮ ਦੀ। ਪਹਿਚਾਣ 'ਚੋਂ ਪਹਿਚਾਣ ਲਓ ਜੁੰਡਲੀ ਕੁਝ ਪਰਿਵਾਰ ਨੇ, ਘੇਰੀ ਜੋ ਜਮਾਤ ਹੈ ਇਹ ਹਰਾਮ ਦੀ। ਲੋਕ ਰਾਜ ਅਤੇ ਸੰਵਿਧਾਨ ਜੋ ਬਚਾਉਣਾ ਸਾਡੇ ਹੱਕਾਂ ਦੇ, ਜੋ ਲੋਟੀ ਲੋਟੂ ਛੇਤੀ ਉਖਾੜ ਦਿਓ। ਦੇਸ਼ ਨੂੰ ਆਜ਼ਾਦ ਜੇ ਕਰਾਉਣਾ, ਇਹਨਾਂ ਖੂਨ ਪੀਣੇ ਭੇੜੀਆਂ ਦੀ ਸਤਾਈ ਹੋਈ ਹੇੜ ਤੋਂ। ਦੇਖੋ ਜੀ, DC ਸਾਹਿਬ ਨੇ, ਸੇਵਾ ਮੁਕਤ DC ਸਾਹਿਬ ਨੇ, ਸਾਬਕਾ ਸੰਗਰੂਰ ਦੇ ਹਰਕੇਸ਼ ਸਿੰਘ ਸਿੱਧੂ, ਉਹਨਾਂ ਦੀਆਂ 4 ਸਤਰਾਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਤੇ ਇੱਥੇ ਕਈਆਂ ਦੇ ਚਮਚੇ, ਕਈਆਂ ਦੇ ਫੀਲੇ, ਕਈਆਂ ਦੇ ਏਜੰਟ ਆਉਣਗੇ, ਉਹਨਾਂ ਦੀ ਸਾਨੂੰ ਕੋਈ ਬਿਲਕੁਲ ਪਰਵਾਹ ਨਹੀਂ ਹੈਗੀ, ਅਤੇ ਅਸੀਂ ਆਪਣਾ ਕੰਮ ਜਿਹੜਾ ਆ ਉਹ ਜਾਰੀ ਰੱਖਣਾ। ਅੱਜ ਕੁਛ ਇੱਕ ਅਹਿਮ ਗੱਲਾਂ ਨੇ। ਪਿਛਲੇ 2 ਐਪੀਸੋਡ ਮੈਂ ਕੀਤੇ ਸੀ ਸਰਬੱਤ ਦੇ ਭੱਲੇ ਵਾਲੇ SP ਓਬਰਾਏ ਸਾਹਿਬ 'ਤੇ, ਉਹਨਾਂ ਦਾ ਕੋਈ ਜਵਾਬ ਨਹੀਂ ਆਇਆ, ਉਹਨਾਂ ਦੇ ਫੀਲਿਆਂ ਦੇ ਕੋਈ ਜਵਾਬ ਨਹੀਂ ਆਏ, ਉਹ ਚੁੱਪ ਨੇ। ਜੇ ਉਹਨਾਂ ਨੂੰ ਮੇਰੇ ਸਵਾਲ ਠੀਕ ਵੀ ਨਹੀਂ ਲੱਗਦੇ ਤਾਂ ਉਹ ਠੀਕ ਕੀ ਹੈ ਉਹਦਾ ਜਵਾਬ ਦੇ ਸਕਦੇ ਸੀ, ਪਰ ਉਹ ਬਿਲਕੁਲ ਚੁੱਪ ਨੇ। ਉਸ ਦੇ ਉਲਟ ਉਹਨਾਂ ਨੇ ਜਿਹੜੀ ਮੇਰੀ ਵੀਡੀਓ ਫੇਸਬੁੱਕ ਤੋਂ ਚੱਕ ਕੇ ਮੁੰਡਿਆਂ ਨੇ, ਲੋਕਾਂ ਨੇ, ਚੈਨਲ ਵਾਲਿਆਂ ਨੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਦਬਕੇ ਮਾਰ ਮਾਰ ਕੇ, ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਧਮਕੀਆਂ ਦੇ ਕੇ SP ਓਬਰਾਏ ਸਾਹਿਬ ਦੇ ਕਰਿੰਦਿਆਂ ਨੇ ਉਹਨਾਂ ਤੋਂ ਲਹਾਉਣ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਸਾਰੇ ਮੁੰਡੇ ਬਹਾਦਰ ਨਿਕਲੇ, ਉਹਨਾਂ ਨੇ ਆਪਣੀਆਂ ਵੀਡੀਓ ਡਿਲੀਟ ਨਹੀਂ ਕੀਤੀਆਂ। ਉਹ ਕਹਿੰਦੇ ਕਿ ਜ਼ੋਰ ਲਾ ਕੇ ਆਓ ਜਿੰਨਾ ਆਉਣਾ, ਅਤੇ ਅਸੀਂ ਨਹੀਂ ਡਿਲੀਟ ਕਰਦੇ ਜੋ ਕੁਛ ਕਰਨਾ ਤੁਸੀਂ। ਮੇਜਰ ਸੰਧੂ ਨੇ ਬੋਲਿਆ, ਅਸੀਂ ਤਾਂ ਉਹਦਾ ਬੋਲਿਆ ਹੋਇਆ ਚੈਨਲਾਂ 'ਤੇ ਚੜ੍ਹਾਇਆ, ਅਤੇ ਤੁਸੀਂ ਸਾਨੂੰ ਨਹੀਂ ਕੁਛ ਕਰ ਸਕਦੇ। ਉਹ ਅੜ ਕੇ ਖੜ ਗਏ, ਅਤੇ ਉਹਨਾਂ ਨੇ ਕਿਹਾ ਕਿ ਅਸੀਂ ਚਲਾਉਣਾ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਹਾਡੀ ਜਿਹੜੀ ਪ੍ਰਸ਼ੰਸਾ ਦੀਆਂ ਵੀਡੀਓ ਉਹੀ ਅਸੀਂ ਆਪਣੇ ਚੈਨਲਾਂ 'ਤੇ ਚੜ੍ਹਾਈਏ, ਜੋ ਸਾਨੂੰ ਚੰਗਾ ਲੱਗੂਗਾ, ਸਾਡੀ ਆਜ਼ਾਦੀ ਹੈ, ਅਤੇ ਨਾਲੇ ਫਰੀਡਮ ਆਫ ਐਕਸਪ੍ਰੈਸ਼ਨ ਜਿਹੜਾ ਰਾਈਟ ਹੈ, ਫੰਡਾਮੈਂਟਲ ਰਾਈਟ ਹੈ ਇੰਡੀਅਨ ਕੋਨਸਟੀਟਿਊਸ਼ਨ ਦੇ ਵਿੱਚ, ਉਹਦੇ ਤਹਿਤ
ਜਿਹੜਾ ਆਰਟੀਕਲ ਹੈਗਾ ਉਹ ਸਾਨੂੰ ਇਜਾਜ਼ਤ ਦਿੰਦਾ ਕਿ ਅਸੀਂ ਬੋਲ ਸਕਦੇ ਹਾਂ, ਆਪਣੀ ਸਪੀਚ ਜਿਹੜੀ ਹੈ ਐਕਸਪ੍ਰੈਸ਼ਨ ਦਾ ਸਾਨੂੰ ਅਧਿਕਾਰ ਹੈ, ਇੰਡੀਆ ਦੀ ਕੋਨਸਟੀਟਿਊਸ਼ਨ ਨੇ ਦਿੱਤਾ, ਉਹ ਤੁਸੀਂ ਦਬਾ ਨਹੀਂ ਸਕਦੇ। ਅਤੇ ਉਹਨਾਂ ਦੀ ਜਿਹੜੀ ਕਨਵਰਸੇਸ਼ਨ ਹੋਈ ਹੈ ਉਹ ਵੀ ਮੇਰੇ ਕੋਲ ਹੈ, ਅਤੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਜਿਹੜੀ ਆਡੀਓ ਹੈ ਉਹਦੀ ਇਸੇ ਪੇਜ ਦੇ ਉੱਤੇ ਉਹ ਵੀ ਮੈਂ ਛੇਤੀ ਰਿਲੀਜ਼ ਕਰ ਦੂੰਗਾ। ਅਤੇ ਉਹ ਕੀ ਧਮਕੀਆਂ ਦਿੱਤੀਆਂ, ਕਿਹੜੇ ਕਿਹੜੇ ਬੰਦੇ ਉਹਦੇ ਵਿੱਚ ਸ਼ਾਮਲ ਨੇ, ਕਿੱਥੇ ਕਿੱਥੇ ਅਪਰੋਚ ਕੀਤੀ ਗਈ ਕਿ ਇਹਨੂੰ ਅੱਗੇ ਹੋਰ ਨਾ ਵਧੇ ਅਤੇ ਸਾਡੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਹੈ। ਅਤੇ ਅਸੀਂ ਜਿੰਨੀ ਦੇਰ ਤੱਕ ਸਾਡਾ ਪੇਜ ਜਾਂ ਸੋਸ਼ਲ ਮੀਡੀਆ ਕਾਇਮ ਹੈ, ਚੈਨਲ ਭਾਵੇਂ ਕੋਈ ਚਲਾਵੇ ਅਤੇ ਨਾ ਚਲਾਵੇ, ਚੈਨਲਾਂ ਦੀ ਕੀ ਮਜਬੂਰੀ ਹੁੰਦੀ ਹੈ, ਚੈਨਲਾਂ ਦੇ ਖਰਚੇ ਬਹੁਤ ਹੁੰਦੇ ਆ, ਸਟਾਫ ਬਹੁਤ ਹੁੰਦਾ, ਸਟੂਡੀਓ ਹੁੰਦਾ, ਬਿਜਲੀ ਦੇ ਬਿੱਲ ਹੁੰਦੇ ਨੇ, ਕੈਮਰੇ ਹੁੰਦੇ ਨੇ, ਉਹਨਾਂ ਨੇ ਸਪੋਂਸਰਸ਼ਿਪ ਲੈਣੀ ਹੁੰਦੀ ਹੈ। ਸਪੋਂਸਰਸ਼ਿਪ ਅਮੀਰ ਬੰਦੇ ਜਾਂ ਬਿਜ਼ਨਸਮੈਨ ਕਰਦੇ ਹੈ ਜਿਹੜੇ ਚੈਨਲ ਨੂੰ ਚਲਾਉਣ ਵਾਸਤੇ ਸਪੋਂਸਰ ਕਰਦੇ ਹੈ, ਅਤੇ ਉਹ ਜਦੋਂ ਸਪੋਂਸਰਸ਼ਿਪ ਦਿੰਦੇ ਹੈ ਚੈਨਲ ਉਹਨਾਂ ਦੀਆਂ ਖਬਰਾਂ ਵੀ ਚਲਾਉਂਦਾ, ਉਹਨਾਂ ਦੀ ਐਡ ਵੀ ਚਲਾਉਂਦਾ, ਪਰ ਜਦੋਂ ਉਹਨਾਂ ਦੇ ਅਗੇਂਸਟ ਕੋਈ ਗੱਲ ਉੱਠਦੀ ਹੋਵੇ ਤਾਂ ਚੈਨਲ ਵਾਲੇ ਉਹਨੂੰ ਹੱਥ ਨਹੀਂ ਪਾਉਂਦੇ। ਉਹਨੂੰ ਹੱਥ ਪਾਉਣਾ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ, ਕਿਉਂਕਿ ਚੈਨਲ ਦਾ ਸਾਰਾ ਬਿਜ਼ਨਸ ਜਾਂਦਾ। ਜੇ ਤੁਸੀਂ ਕਹੋਗੇ ਕਿ ਜਿਹੜਾ ਮੀਡੀਏ ਦੇ ਸੋਸ਼ਲ ਮੀਡੀਆ ਦੇ ਉੱਤੇ ਚੈਨਲ ਬੈਠੇ ਨੇ ਇਹ ਸਾਰੇ ਲੋਕ ਆਵਾਜ਼ ਨੇ, ਇਹ ਬਿਲਕੁਲ ਤੁਹਾਡੀ ਸੋਚਣੀ ਗਲਤ ਹੈ। ਇਹ ਲੋਕ ਆਵਾਜ਼ ਨਹੀਂ ਹੈਗੇ, ਇਹ ਲੋਕ ਆਵਾਜ਼ ਬਣਦੇ ਹੈ ਸਮੇਂ ਤੋਂ ਸਮੇਂ, ਪਰ ਜਦੋਂ ਕਿਸੇ ਮਗਰਮੱਛ ਜਿਹੜਾ ਇਹਨਾਂ ਨੂੰ ਸਪੋਂਸਰ ਕਰਦਾ ਹੋਵੇ, ਇਹਨਾਂ ਨੂੰ ਪੈਸੇ ਦੇ ਕੇ ਆਪਣੀ ਪ੍ਰਸਿੱਧੀ ਹਾਸਲ ਕਰਦਾ ਹੋਵੇ, ਜਦੋਂ ਉਹਦਾ ਬਿਜ਼ਨਸ ਡਾਮਾਡੋਲ ਹੁੰਦਾ ਤਾਂ ਉਹਦੇ ਅਗੇਂਸਟ ਇਹ ਕੋਈ ਵੀ ਖਬਰ ਨਹੀਂ ਚਲਾ ਸਕਦੇ, ਕਿਉਂਕਿ ਇਹਨਾਂ ਨੇ ਆਪਣੇ ਸਟਾਫ ਨੂੰ ਤਨਖਾਹਾਂ ਦੇਣੀਆਂ। ਸੋ ਇਹ ਮੀਡੀਏ ਦੀ ਮਜਬੂਰੀ ਹੁੰਦੀ ਹੈ, ਤੁਹਾਡੇ ਸੋਚਣ ਦਾ ਤਰੀਕਾ ਹੋਰ ਹੈ, ਮੀਡੀਏ ਦੇ ਕੰਮ ਕਰਨ ਦਾ ਤਰੀਕਾ ਹੋਰ ਹੁੰਦਾ ਜੀ। ਇਦੋਂ ਅੱਗੇ ਚੱਲੀਏ ਜੀ ਆਪਾਂ, ਅਤੇ ਆਪਾਂ ਦੋ ਤਿੰਨ ਗੱਲਾਂ ਕੀਤੀਆਂ ਸੀ ਕਿ ਸਰਬੱਤ ਦਾ ਭਲਾ ਜਿਹੜਾ ਟਰੱਸਟ ਹੈ ਉਹਦੇ ਵਾਸਤੇ ਐਸ ਪੀ ਓਬਰਾਏ ਜੀ ਉਹਨੂੰ ਚਲਾਉਂਦੇ ਹੈ, ਉਹਨਾਂ ਦੇ ਵਿੱਚੋਂ ਇੱਕ ਇਹ ਵੀ ਸਵਾਲ ਸੀ ਕਿ ਫੱਗਣ ਮਾਜਰਾ ਦੇ ਵਿੱਚ, ਫੱਗਣ ਮਾਜਰਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ, ਕਿ ਉੱਥੋਂ ਦੀ ਜਿਹੜੀ ਇਹਨਾਂ ਨੇ ਜ਼ਮੀਨ ਬਹੁਤ ਇੱਕ ਇਨਡਾਇਰੈਕਟ ਤਰੀਕੇ ਦੇ ਨਾਲ ਹਥਿਆਈ ਸੀ, ਖਰੀਦੀ ਸੀ ਬਹੁਤ ਸਸਤੇ ਰੇਟ ਦੇ ਵਿੱਚ, ਪੰਚਾਇਤ ਨੂੰ ਵਿੱਚ ਮਿਲਾ ਕੇ, ਕੁਛ ਅਫਸਰਾਂ ਨੂੰ ਵਿੱਚ ਮਿਲਾ ਕੇ, ਕੁਛ ਤਹਿਸੀਲਦਾਰਾਂ ਨੂੰ ਵਿੱਚ ਮਿਲਾ ਕੇ। ਅਤੇ ਉਹਦਾ ਜਵਾਬ ਜਿਹੜਾ ਦੇਣਾ ਬਣਦਾ ਸੀ ਐਸ ਪੀ ਓਬਰਾਏ ਨੂੰ ਕਿ ਨਹੀਂ ਜੀ, ਅਸੀਂ ਤਾਂ ਕਿਸੇ ਨਾਲ ਧੋਖਾ ਧੜੀ ਨਹੀਂ ਕੀਤੀ, ਅਸੀਂ ਤਾਂ ਸਰਬੱਤ ਦੇ ਭਲੇ ਲਈ, ਭਲੇ ਕਾਰਜਾਂ ਲਈ ਜ਼ਮੀਨ ਖਰੀਦੀ ਅਤੇ ਅਸੀਂ ਉੱਥੇ ਬਿਲਡਿੰਗ ਬਣਾਈ, ਅਤੇ ਬਿਲਡਿੰਗ ਬਣਾ ਕੇ ਚਾਰ ਦੁਆਰੀ ਕੀਤੀ ਹੋਈ ਹੈ, ਬਿਲਡਿੰਗ ਬਣਾਉਣੀ ਸ਼ੁਰੂ ਕੀਤੀ ਹੈ, ਜਿਸ ਕਾਰਜ ਲਈ ਅਸੀਂ ਜ਼ਮੀਨ ਲਈ ਸੀ ਅਤੇ ਉਸੇ ਕਾਰਜ ਵਾਸਤੇ ਹੀ ਅਸੀਂ ਉਹਨੂੰ ਯੂਜ਼ ਕਰ ਰਹੇ ਹਾਂ। ਪਰ ਨਹੀਂ, ਇੱਦਾਂ ਨਹੀਂ ਹੋਇਆ। ਐਸ ਪੀ ਓਬਰਾਏ ਸਾਹਿਬ ਜਾਂ ਉਹਨਾਂ ਦੇ ਔਫੀਸ਼ੀਅਲ ਕਿਸੇ ਵੀ ਬੰਦੇ ਨੇ ਇਸ ਗੱਲ ਦਾ ਜਵਾਬ ਦੇਣ ਦੀ ਕੋਸ਼ਿਸ਼ ਨਹੀਂ ਕੀਤੀ, ਅਤੇ ਮੈਂ ਕੋਸ਼ਿਸ਼ ਕਰਦਾ ਕਿ ਐਸ ਪੀ ਓਬਰਾਏ ਸਾਹਿਬ ਨੇ ਜਿਹੜੇ ਪਿੰਡ ਜ਼ਮੀਨ ਲਈ, ਉਸ ਜ਼ਮੀਨ ਜਿਹੜੇ ਲੈਣ ਵਾਲੇ ਲੋਕ ਸੀਗੇ ਜਾਂ ਦੇਣ ਵਾਲੇ ਲੋਕ ਸੀਗੇ ਉਹਦੇ ਵਿੱਚ ਉਹਦੇ ਪਿੰਡ ਦੀ ਪੰਚਾਇਤ ਸ਼ਾਮਲ ਸੀ, ਪਿੰਡ ਦਾ ਜਿਹੜਾ ਸਰਪੰਚ ਸੀ ਉਸ ਵੇਲੇ ਉਹਦੇ ਨਾਲ ਵੀ ਲੈਣ ਦੇਣ ਕੀਤਾ ਗਿਆ, ਮੌਕੇ ਦੇ ਜਿਹੜੇ ਪੋਲੀਟੀਕਲ ਲੋਕ ਸੀ, ਤਹਿਸੀਲਦਾਰ ਸੀ, ਹੋਰ ਵੱਡਾ ਅਮਲਾ ਸੀ ਜਿਹੜਾ, ਉਹਨਾਂ ਨੂੰ ਵੀ ਸ਼ਾਇਦ ਇਹ ਖਦਸਾ ਹੈ ਕਿ ਸ਼ਾਇਦ ਉਹਨਾਂ ਨੂੰ ਬੁਰਕੀ ਪਾ ਕੇ ਕੰਮ ਕਰਾਇਆ ਗਿਆ ਹੋਵੇ, ਪਰ ਇਸ ਤਰ੍ਹਾਂ ਲੋਕਾਂ ਨੂੰ ਇਹ ਲਾਰਾ ਕਹਿੰਦੇ ਲਾਇਆ ਗਿਆ ਸੀ ਜਦੋਂ ਮਤਾ ਪਵਾਇਆ ਸੀ, ਸਾਈਨ ਕਰਾਇਆ ਸੀ, ਕਿਉਂਕਿ ਪਿੰਡ ਦੀ ਪੰਚਾਇਤੀ ਜ਼ਮੀਨ ਜਿਹੜੀ ਹੈ ਉਹ ਪੰਚਾਇਤ ਦੇ ਜਿਹੜਾ ਮਤਾ ਪਾਇਆ ਹੁੰਦਾ, ਪੰਜਾਬੀ 'ਚ ਉਹਨੂੰ ਮਤਾ ਕਹਿੰਦੇ ਹਾਂ, ਅਤੇ ਉਹ ਮਤੇ ਤੋਂ ਬਿਨਾਂ ਇਹ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਸਕਦੀ ਜ਼ਮੀਨ। ਅਤੇ ਉਹ ਸਰਪੰਚ ਸਾਹਿਬ ਬਦਲ ਗਏ ਨੇ ਜਿਨ੍ਹਾਂ ਨੇ ਜ਼ਮੀਨ ਵੇਚੀ ਸੀ, ਉਹ ਤੋਂ ਬਾਅਦ ਫਿਰ ਦੂਜੇ ਸਰਪੰਚ ਸਾਹਿਬ ਆਏ, ਉਹਨਾਂ ਨੂੰ ਘਪਲੇ ਦਾ ਪਤਾ ਲੱਗਿਆ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਕਿ ਤਾਰਾਂ ਬਹੁਤ ਉੱਪਰ ਤੱਕ ਜੁੜੀਆਂ ਹੋਈਆਂ ਨੇ, ਬਹੁਤ ਸਾਰੇ ਲੀਡਰ ਇਹਦੇ 'ਚ ਅਕਾਲੀਆਂ ਦੇ ਇਨਵੋਲਵ ਨੇ, ਇਸ ਕਰਕੇ ਇਹ ਚੀਜ਼ ਜਿਹੜੀ ਆ ਅੱਗੇ ਨਹੀਂ ਵੱਧ ਸਕੀ। ਪਰ ਉਹ ਕੋਸ਼ਿਸ਼ ਕਰ ਰਹੇ ਹੈ ਕਿ ਇਸ ਘਪਲੇ ਨੂੰ ਵਾਪਸ ਕੀਤਾ ਜਾਵੇ ਤਾਂ ਕਿ ਸਾਡੇ ਪਿੰਡ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਆਵੇ। ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹਨਾਂ ਦਾ ਨੰਬਰ ਮਿਲ ਗਿਆ ਤਾਂ। ਦੋਸਤੋ ਇਹਨੂੰ ਸ਼ੇਅਰ ਕਰ ਲਓ ਵੱਧ ਤੋਂ ਵੱਧ। ਮੇਰਾ ਖਿਆਲ ਹੈ ਕਿ ਜਾਂ ਤਾਂ ਬੈਲ ਜਾ ਨਹੀਂ ਰਹੀ ਜਾਂ ਉਹ ਚੱਕ ਨਹੀਂ ਰਹੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ। ਹਾਂ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸੰਧੂ ਬੋਲ ਰਿਹਾ ਜੀ। ਕੀ ਹਾਲ ਚਾਲ ਹੈ? ਠੀਕ ਹੈ, ਮੈਂ ਤੁਹਾਨੂੰ ਕਿਹਾ ਸੀ 7:30 ਕਾਲ ਕਰੂੰਗਾ, ਮੈਂ ਕਰ ਦਿੱਤੀ, ਦੇਖ ਲਓ।
हाँ जी हाँ जी हाँ जी वीर जी, होर ठीक हो सब ठीक ठाक हो? तुसी कंफर्टेबल हो 5-7 मिनट गल करने वास्ते? सर हाँ जी हाँ जी, फगन माजरे दे सरपंच साहब ही बोल रहे हो ना? हाँ जी हाँ जी हाँ जी। अच्छा मैं ना एक मामले च तुहाडे तो थोड़ी जी खबर लेनी सी कि एक सरबत दे भले ट्रस्ट ने तुहाडे पिंड दी जमीन लई सी, वह किन्नी जमीन सी जी? 12 किले 13 किले? हाँ जी, वह किन्नी जमीन सी सर? हेलो हेलो जी, वो जमीन किन्नी सी सर? हेलो, जी थानू मेरी गल सुनाई दे रही है कि नहीं? हाँ जी हाँ जी हाँ जी हाँ जी हाँ वो जी हाँ जमीन किन्नी सी जी, जड़ी जमीन सरबत दे भले ने तुहाडी लई सी पिंड दी? वो साडे पिंड दी जी जमीन एसपी वराए है जी, जेड़ा सरबत दा भला बणिया ट्रस्ट। हाँ जी हाँ जी, एसपी उबराय साहब की गल कर रहे हैं जी असी। हाँ जी हाँ जी, वो जी 12 एकड़ जमीन सी जी। अच्छा जी, ते ये पंचायत ने ये किमें बेच दी पिंड की जमीन जी? वो तो बहुत बड़ा वो कागज पत्र चाहिए है, बड़े मते चाहिए वो। ਮਤੇ ਸਰ ਪਏ ਵੇ ਨੇ ਪੂਰੇ ਨਾ, ਜਿਹੜੇ ਸਾਡੇ ਸਰਪੰਚ ਸਾਹਿਬ ਸੀ ਨਾ ਪਿਛਲੇ, अच्छा जी, ਰਮੀਤ ਤੁਸੀਂ ਸਿੰਘ। ਹੁਣ ਨਵੇਂ ਸਰਪੰਚ ਬੋਲ ਰਹੇ ਹੋ ਨਾ? ਹਾਂ ਜੀ ਹਾਂ ਜੀ अच्छा ਹਾਂ ਜੀ ਹਾਂ अच्छा ਜੀ, जी, पिछले सरपंच ने ਉਹਨਾਂ बेची सी? ਉਹ ਜੀ ਪਿਛਲੀ ਪੰਚਾਇਤ ਨੇ ਕਰਿਆ ਸੀ, ਉਹਦੇ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ ਜੀ। ਅਸੀਂ ਤਾਂ ਸੌਕਾ ਤੇ ਉਸ ਗੱਲ ਤੇ ਨਾਰਾਜ਼ ਹੈ ਜੀ, ਸਾਡਾ ਸਾਰਾ ਪਿੰਡ ਨਾਰਾਜ਼ ਹੈ, ਕਿਉਂਕਿ ਉਹ ਜਿਹੜੀ ਜ਼ਮੀਨ ਹੈ ਨਾ, हाँ जी ਜਿਹੜੀ ਦਾ ਤਬਾਦਲਾ ਹੋਇਆ ਉਹ ਬਿਲਕੁਲ ਗਲਤ ਹੋਇਆ, ਠੀਕ ਹੈ ਜੀ। ਉਹ ਨਾ ਜਿਹੜੀ ਸਾਡੀ ਜ਼ਮੀਨ ਹੈ, ਜਿਹੜੀ ਦਾ ਤਬਾਦਲਾ ਹੋਇਆ ਉਹ ਤਾਂ ਮੇਨ ਰੋਡ ਤੇ ਜ਼ਮੀਨ ਹੈ ਜੀ, ਉਹ ਤਾਂ ਬੜੀ ਕੀਮਤੀ ਹੈ, ਜਿਹੜੀ ਜੋ ਲਈ ਕਿ ਗਈ ਹੈ ਟਰੱਸਟ ਵੱਲੋਂ? ਬੜੀ ਕੀਮਤ ਹੈ, ਜਿਹੜੀ ਜਿਹੜੀ ਸਾਨੂੰ ਦਿੱਤੀ ਹੈ ਨਾ ਪਿੰਡ ਨੂੰ ਜੀ, ਉਹ ਤਾਂ ਬੜੀ ਜਮਾ ਪਿੱਛੇ ਹੈ ਜੀ ਜ਼ਮੀਨ, ਉਹਦੇ ਤਾਰਾਂ ਨੇ, ਉਹ ਤਾਂ 20 ਲੱਖ ਰੁਪਏ ਨੂੰ ਉਹਦੇ ਨਾਲ ਜ਼ਮੀਨ ਵਿਕੀ ਹੈ ਜੀ, 19 ਲੱਖ ਰੁਪਏ। ਅੱਛਾ, ਉਹ ਬਹੁਤ ਸਸਤੀ ਸੀ ਜਿਹੜੀ ਜਿਹੜੀ ਲਈ ਗਈ ਹੈ, ਉਹ ਬਹੁਤ ਮਹਿੰਗੀ ਹੈ। ਉਹ ਤਾਂ ਜੀ ਦੇਖੋ ਸਰ, ਸਾਰਿਆਂ ਨੂੰ ਪਤਾ ਉਹ ਤਾਂ ਮੇਨ ਰੋਡ ਤੇ ਸੀ, ਹਾਂ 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 ਅੱਛਾ, ਉਸ ਗੱਲ ਤੇ ਤਾਂ ਜੀ ਸਾਰਾ ਸਾਡਾ ਪਿੰਡ ਨਾਰਾਜ਼ ਸੀ ਸਰਪੰਚ ਸਾਹਿਬ ਤੇ ਵੀ, ਇਹ ਕਿਉਂ ਦਿੱਤੀ, ਕਿਉਂ ਇਹ ਗਲਤ ਕੰਮ ਹੋਇਆ ਜੀ, ਤੇ ਆਪਣੇ ਫਿਰ ਨਾਲ ਜਦੋਂ ਕੀ ਤੁਸੀਂ ਬਣੀ? ਆਏ ਤੇ ਤੁਸੀਂ ਪਿੰਡ ਦੇ ਲੋਕਾਂ ਨੂੰ ਨਾਰਾਜ਼ ਨਾ ਹੋਣ ਉਹਨਾਂ ਵਾਸਤੇ ਕੁਝ ਜ਼ੋਰ ਜ਼ੋਰ ਚਲਾਇਆ? ਜ਼ੋਰ ਚਲਾਇਆ ਜੀ ਅਸੀਂ, ਸਾਡਾ ਲੋਕਾਂ ਨੂੰ ਵਾਅਦਾ ਕਰਿਆ ਹੋਇਆ ਸੀ ਜੀ, ਹਨਾ ਜੀ, ਵੀ ਅਸੀਂ ਤੁਹਾਡੇ ਇਹਦੇ ਖਿਲਾਫ ਜੀ ਜਾਵਾਂਗੇ, ਵੀ ਜੋ ਜਿੰਨਾ ਹੋਇਆ ਸੀ ਕਰਾਂਗੇ ਜੀ। ਅਸੀਂ ਫਿਰ ਹਾਈ ਕੋਰਟ ਨਾਲ ਜੀ ਕੇਸ ਪਾਇਆ ਸੀ ਪੰਚਾਇਤ। ਅੱਛਾ, ਤੁਸੀਂ ਵੈਸੇ ਰਿਕੁਐਸਟ ਕੀਤੀ ਉਬਰਾਏ ਸਾਹਿਬ ਨੂੰ ਕਿ ਤੁਸੀਂ ਜੀ ਸਾਡੇ ਪਿੰਡ ਦੀ ਜ਼ਮੀਨ ਵਾਪਸ ਕਰ ਦਿਓ? ਨਹੀਂ ਜੀ, ਉਹ ਸਾਡੇ ਨਾਲ ਕਿੱਥੇ, ਉਹਨਾਂ ਦਾ ਤਾਲਮੇਲ ਹੋਇਆ ਹੀ ਨਹੀਂ ਜੀ ਸਾਡੇ ਨਾਲ ਤਾਂ। ਅੱਛਾ, ਤੁਹਾਡੇ ਨਾਲ ਗੱਲ ਨਹੀਂ ਕਰਦੇ ਇਸ ਅਸੀਂ ਤਾਂ ਮੌਕੇ? ਹਾਈ ਕੋਰਟ ਜੀ ਦੇਖੋ, ਐਡੇ ਐਡੇ ਫੈਸਲੇ ਜੀ, ਕਿਤੇ ਰਿਕੁਐਸਟ ਨਾਲ ਕਿਹੜਾ, ਜਦੋਂ ਤਬਾਦਲਾ ਹੀ ਹੋ ਗਿਆ ਜੀ ਹਨਾ, ਪ੍ਰੋਪਰ ਤਬਾਦਲਾ ਅਗਲੇ ਨੇ ਕਰਿਆ ਜੀ ਹਨਾ, ਅੱਛਾ ਬੜਾ ਟਾਈਮ ਲੱਗਿਆ ਜੀ, ਆਪਣੀਆਂ ਅੜਚਣਾਂ ਆਈਆਂ ਨੇ, ਕਿਹੜਾ ਸਾਡੇ ਐਮਐਲਏ ਸਾਹਿਬ ਨੇ ਵੀ ਇੱਥੇ ਪੱਤਰਕਾਰ ਕਾਨਫਰੰਸ ਕਰਤੀ ਸੀ ਜੀ ਪਿੰਡ 'ਚ, ਅੱਛਾ ਕਿਹਾ ਜੀ, ਇਹਨਾਂ ਨੇ ਜੀ ਨਾ ਇੱਕ ਅਖਬਾਰ 'ਚ ਦੇਤੀ ਸੀ ਜੀ, ਕੋਈ ਇੰਗਲਿਸ਼ ਦਾ ਅਖਬਾਰ ਹੈ, ਉਹ ਸਾਡੇ ਐਮਐਲਏ ਸਾਹਿਬ ਨੂੰ ਪਤਾ ਲੱਗ ਗਿਆ ਸੀ ਜੀ, ਉਹਦਾ ਸਾਡੇ ਪਿੰਡ ਨੂੰ ਨਹੀਂ ਪਤਾ ਸੀ, ਇਹਨਾਂ ਨੇ 2 ਲਾਈਨਾਂ ਲਿਖਤੀਆਂ ਸੀ ਜੀ ਵੀ ਫੱਗਣ ਮਾਜਰੇ ਫਲਾਨੀ ਤਰੀਕ ਨੂੰ ਜੀ, ਠੀਕ ਹੈ ਜੀ, ਇਸ ਦਾ ਮਤਾ ਪਾਇਆ ਜਾਊਗਾ ਜੀ, ਜ਼ਮੀਨ ਦਿੱਤੀ ਜਾਊਗੀ ਜੀ, ਉਹ ਕਿਸੇ ਨੂੰ ਪਤਾ ਹੀ ਨਹੀਂ ਸੀ ਜੀ ਇਹ ਗੱਲ ਦਾ। ਅੱਛਾ ਜੀ, ਉਹ ਇਸ਼ਤਿਹਾਰ ਦੇਣਾ ਪੈਂਦਾ ਕਾਨੂੰਨੀ ਤੌਰ ਤੇ? ਹਾਂ ਜੀ, ਹਾਂ ਜੀ, ਉਹ ਇਸ਼ਤਿਹਾਰ ਜੀ ਇੱਕ ਨਾ ਇੰਗਲਿਸ਼ ਅਖਬਾਰ 'ਚ ਦਿੱਤਾ ਗਿਆ, ਜਿਹੜਾ ਕਿ ਹੁਣ ਪਿੰਡਾਂ 'ਚ ਕਿੱਥੋਂ ਇੰਗਲਿਸ਼ ਅਖਬਾਰ ਕੋ ਪੜਦਾ ਨਹੀਂ ਜੀ ਨਾ ਹੁੰਦਾ, ਉਹ ਪਿਛਲੇ ਸਾਡੇ ਐਮਐਲਏ ਸੀ ਜੀ ਉਦੋਂ ਸ਼੍ਰੀ ਬ੍ਰਹਮ ਮਹਿੰਦਰਾ ਜੀ ਹਨਾ, ਜੀ ਉਹਨਾਂ ਨੇ ਸਾਨੂੰ ਦੱਸਿਆ ਜੀ, ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ ਉਹਨਾਂ ਨੇ ਵੀ ਇਹ ਗੱਲ ਹੈ ਜੀ, ਫਿਰ ਉਰੇ ਆਏ ਪਿੰਡ 'ਚ ਜੀ। ਅੱਛਾ ਜੀ, ਫਿਰ ਉਸ ਦਿਨ ਕੋਈ ਕੁਛ ਨਹੀਂ ਹੋਇਆ ਜੀ, ਇਹ ਕਿਤੇ ਬਾਅਦ 'ਚ ਨਾ ਜੀ ਫਿਰ ਸਾਡੇ ਲੋਕਾਂ ਨੂੰ ਪਲਾਟਾਂ ਦਾ ਝਾਸਾ ਸੀ ਵੀ ਪਲਾਟਾਂ ਦੇ ਝਾਸੇ 'ਚ ਨਾ ਲੋਕਾਂ ਦੇ ਸਾਇਨ, ਜਿਹੜੀ ਗਰੀਬ ਜਨਤਾ ਉਹ ਕਰੇਗੀ ਜਾ ਜਾ ਕੇ। ਅੱਛਾ ਜੀ, ਉਹ ਕੀ ਕੀ ਗ੍ਰਾਮ ਕਿਹਾ ਸਭਾ ਗਿਆ ਸਰਪੰਚ ਸਾਹਿਬ ਵੱਲੋਂ? ਕੀ ਕਿਹਾ ਗਿਆ ਕਿ ਪਲਾਟ ਮਿਲਣਗੇ ਤੁਹਾਨੂੰ? ਹਾਂਜੀ ਬਈ, ਪਲਾਟ ਮਿਲਣਗੇ ਜੀ, ਗ੍ਰਾਮ ਸਭਾ ਦਾ ਮਤਾ ਉਹ ਉਹਦੇ ਪਲਾਟਾਂ ਦਾ ਝਾਸਾ ਦੇ ਕੇ ਨਾ ਗ੍ਰਾਮ ਸਭਾ ਦਾ ਮਤਾ ਤਿਆਰ ਹੋ ਗਿਆ ਜੀ, ਮਤਾ ਪਾਇਆ ਗਿਆ। ਅੱਛਾ ਜੀ, ਗ੍ਰਾਮ ਤੇ ਸਭਾ ਦਾ ਮਤਾ ਪੈ ਗਿਆ ਪਰ ਜੀ, ਪੰਚਾਇਤ ਦਾ ਮਤਾ ਪੈ ਗਿਆ, ਜਿਹੜਾ ਮਤਾ ਸੀ ਉਹਦੇ 'ਚ ਲਿਖਿਆ ਹੋਇਆ ਸੀ ਜ਼ਮੀਨ ਵੇਚਣ ਦਾ, ਪਰ ਲੋਕਾਂ ਨੂੰ ਕਿਹਾ ਗਿਆ ਕਿ ਇਹ ਪਲਾਟ ਜਿਹੜੇ ਆ ਉਹ ਕੱਟ ਕੇ ਦਿੱਤੇ ਜਾਣਗੇ ਤੁਹਾਨੂੰ? ਜ਼ਮੀਨ ਦਾ ਵੇਚਣ ਦਾ ਨਹੀਂ ਸਰ, ਇਹ ਤਬਾਦਲਾ ਹੋਇਆ ਵਾ, ਵੇਚੀ ਵੀ ਨਹੀਂ ਇਹ ਤਬਾਦਲਾ ਹੈ, ਅੱਛਾ, ਯਾਨੀ ਕਿ ਤਬਾਦਲੇ ਜਿਹੜੀ ਜ਼ਮੀਨ ਦਿੱਤੀ ਗਈ ਹੈ ਨਾ ਉਹ ਜਮੀ ਵਧੀਆ ਸਸਤੀ ਜ਼ਮੀਨ ਹੈ ਹੋਊਗੀ, ਇਹ ਤਾਂ ਮੇਨ ਤੇ ਜੀ। ਤੇ ਇਹਦੇ ਵਿੱਚ ਫਿਰ ਕਿਹੜੇ ਕਿਹੜੇ ਬੰਦੇ ਇਨਵੋਲਵ ਸੀ? ਕਿਉਂਕਿ ਜਦੋਂ ਰਜਿਸਟਰੀ ਹੁੰਦੀ ਹੈ ਇਦਾਂ ਦੀ ਸਰਪੰਚ ਸਾਹਿਬ, ਉਹਦੇ ਵਿੱਚ ਤਾਂ ਤਹਿਸੀਲਦਾਰ ਹੁੰਦੇ ਆ, ਹੋਰ ਬਹੁਤ ਅਮਲਾ ਇਨਵੋਲਵ ਹੁੰਦਾ ਹੈ, ਤੇ ਉਹ ਕਿਵੇਂ ਕਰਾਇਆ ਫਿਰ ਇਹਨਾਂ ਨੇ? ਉਹ ਤਾਂ ਜੀ ਇਹਨਾਂ ਦੇ ਸਾਰਿਆਂ ਦੇ ਫਿਰ ਉਹ ਇਨਵੋਲਵ ਨੇ ਨਾ ਉਹ ਚ ਸਾਰੇ, ਦੇਖੋ ਜੀ ਪੰਚਾਇਤ ਮੰਤਰੀ ਦੀ ਮਨਜ਼ੂਰੀ ਹੈ ਜੀ, ਪਹਿਲਾਂ ਪੰਚਾਇਤ ਦਾ ਮਤਾ ਹੈ ਜੀ, ਗ੍ਰਾਮ ਸਭਾ ਦਾ ਮਤਾ ਹੈ ਜੀ ਹਨਾ ਜੀ, ਤੇ ਡਾਇਰੈਕਟਰ ਦੀ ਮਨਜ਼ੂਰੀ ਹੈ ਜੀ। ਪੰਚਾਇਤ ਮੰਤਰੀ ਕੌਣ ਸੀ ਜੀ ਉਸ ਵੇਲੇ? ਰੱਖੜਾ ਸਾਹਿਬ, ਸੁਰਜੀਤ ਸਿੰਘ ਰੱਖੜਾ ਸੀ, ਸੁਰਜੀਤ ਸਿੰਘ ਰੱਖੜੇ ਨਾਲ ਇਹਨਾਂ ਦੀ ਉਬਰਾਏ ਸਾਹਿਬ ਦੀ ਗੱਲਬਾਤ ਸਿੱਧੀ ਸੀ? ਹਾਂਜੀ, ਉਹ ਤਾਂ ਹੈਗੇ ਜੀ, ਪੋਲੀਟੀਕਲ ਲੀਡਰਾਂ ਨਾਲ ਉਹਨਾਂ ਦੀ ਹੈਗੀ ਹੋਆ। ਅੱਛਾ, ਉਹ ਸੁਰਜੀਤ ਸਿੰਘ ਰੱਖੜਾ ਤੇ ਹੋਰ ਹੋਰ ਕੌਣ ਕੌਣ ਇਨਵੋਲਵ ਸੀਗੇ, ਤੇ ਜਿਹੜੇ ਜਿਨ੍ਹਾਂ ਨੇ ਸਾਈਨ ਕੀਤੇ ਰਜਿਸਟਰੀ ਕੀਤੀ, ਤੇ ਉਹਨੇ ਨਹੀਂ ਕੋਈ ਨੱਕ ਨੁੱਕ ਮਾਰਿਆ?
ਨਹੀਂ ਸਰ ਉਹਨਾਂ ਨੇ ਤਾਂ ਕੀ ਨੱਕ ਮਾਰਨਾ ਸੀ ਉਹਨਾਂ ਨਾਲ ਹੋਊ ਇਹਨਾਂ ਦੀ ਗੱਲਬਾਤ ਜਿਵੇਂ ਵੀ ਹੋਊਗੀ ਠੀਕ ਹੈ ਨਾ ਜੀ ਇੱਥੇ ਵੀਡੀਓ ਬੀਡੀਪੀਓ 2 ਘੰਟੇ ਵਾਸਤੇ ਬਦਲਾ ਕੇ ਲਿਆਂਦਾ ਗਿਆ ਜੀ ਬੀਡੀ ਬੀਡੀਪੀਓ ਹਾਂਜੀ ਹਾਂ ਬੀਡੀਪੀਓ ਜੀ ਜਿਹੜਾ ਵੀਡੀਓ ਕਹਿੰਦੇ ਆ ਜੀ ਆਪਾਂ ਪੰਚਾਇਤ ਅਫਸਰ ਹੁੰਦਾ ਪੰਚਾਇਤ ਅਫਸਰ ਅੱਛਾ ਉਹ ਕਰਦਾ ਨਹੀਂ ਸੀ ਸਾਇਨ ਹਾਂਜੀ ਉਹਨੇ ਮਤਾ ਪਾਸ ਉਸੇ ਨੇ ਕਰਨਾ ਹੁੰਦਾ ਨਾ ਜੀ ਪੰਚਾਇਤ ਦੀ ਇਹੀ ਜੀ ਮਨਜ਼ੂਰੀ ਹੈ ਜਿਹੜੀ ਪਹਿਲਾਂ ਪੰਚਾਇਤ ਨੂੰ ਮਨਜ਼ੂਰੀ ਉਹ ਦਿੰਦਾ ਜੀ ਬੀਡੀਪੀਓ ਫਿਰ ਡੀਡੀਪੀਓ ਦਿੰਦਾ ਜੀ ਹਾਂਜੀ ਹੈਲੋ ਜੀ ਜੀ ਫਿਰ ਡੀਡੀਪੀਓ ਦਿੰਦਾ ਜੀ ਫਿਰ ਡਾਇਰੈਕਟਰ ਸਾਹਿਬ ਦੀ ਵੀ ਮਨਜ਼ੂਰੀ ਹੋਈ ਵੀ ਹੈ ਜੀ ਅੱਛਾ ਤੇ ਫਿਰ ਉਹ ਜਿਹੜਾ ਜਿਹੜਾ ਸਾਇਨ ਨਹੀਂ ਸੀ ਕਰਦਾ ਉਹਨੂੰ ਬਦਲ ਦਿੱਤਾ ਗਿਆ ਹਾਂਜੀ ਹਾਂਜੀ ਉਹ ਵੀਡੀਪੀਓ ਬਦਲਿਆ ਗਿਆ ਜੀ ਉਸ ਦੀ ਅਸੀਂ ਤਰੀਕਾਂ ਵਗੈਰਾ ਕਢਾ ਕੇ ਦੇਖੀਆਂ ਨੇ ਨਾ ਜੀ ਉਹ 2 ਘੰਟੇ ਵਾਸਤੇ ਇੱਕ ਕੋਈ ਵੀਡੀਪੀਓ ਬਦਲਿਆ ਗਿਆ ਜੀ 2 ਘੰਟੇ ਲਈ ਵੀਡੀਪੀਓ ਬਦਲ ਦਿੱਤਾ ਇਹ ਕੰਮ ਕਰਾਉਣ ਵਾਸਤੇ ਹਾਂਜੀ ਬੱਲੇ ਇਹ ਤਾਂ ਬੜਾ ਹਾਈ ਅਲਰਟ ਹੋਇਆ ਜੀ ਸਾਡੇ ਇਲਾਕੇ 'ਚ ਗੱਲ ਵੀ ਪਿੰਡ ਨਾਲ ਠੱਗੀ ਵੱਜੀ ਹੈ ਜੀ ਗਲਤ ਹੋਇਆ ਸਾਨੂੰ ਵੀ ਲੋਕਾਂ ਨੇ ਬੜਾ ਇਹ ਗੱਲ ਤੇ ਸਾਡੇ ਤੇ ਵੀ ਪ੍ਰੈਸ਼ਰ ਸੀ ਜੀ ਇਹ ਗੱਲ ਦਾ ਵੀ ਤੁਸੀਂ ਇਸ ਨੂੰ ਇਹ ਮੁੱਦੇ ਨੂੰ ਚੱਕੋ ਪਰ ਚਲੋ ਹੁਣ ਅਸੀਂ ਜੋ ਕਰ ਸਕਦੇ ਸੀ ਪੰਚਾਇਤ ਕਰ ਸਕਦੀ ਸੀ ਹਨਾ ਅਸੀਂ ਤਾਂ ਦੇਖੋ ਪੰਚਾਇਤ ਲੜਾਈ ਦਾ ਕਿਸੇ ਨਾਲ ਕਰ ਨਹੀਂ ਸਕਦੀ ਪੰਚਾਇਤ ਨੇ ਦੇਖੋ ਜੀ ਮਤਾ ਪਾ ਕੇ ਅਸੀਂ ਵਕੀਲ ਕਰਕੇ ਨਾ ਜੀ ਤੇ ਹਾਈ ਕੋਰਟ ਪਾਤਾ ਸੀ ਹਾਈ ਕੋਰਟ ਨੇ ਸਾਨੂੰ ਖਾਰਜ ਕਰਤਾ ਹਾਈ ਕੋਰਟ ਦਾ ਸਾਨੂੰ ਫੈਸਲਾ ਜਿਹੜਾ ਉਹ ਸਿਰ ਮੱਥੇ ਹੈ ਜੀ ਅਸੀਂ ਉਹਨੂੰ ਕੀ ਕਰ ਸਕਦੇ ਤੇ ਫਿਰ ਤੁਸੀਂ ਪ੍ਰਪੇਅਰ ਹੈਗੇ ਹੋ ਇਹਨੂੰ ਅੱਗੇ ਲੈ ਕੇ ਜਾਣ ਨੂੰ ਖੋਲਣ ਵਾਸਤੇ ਕਿ ਤੁਹਾਡੇ ਨਾਲ ਧੋਖਾ ਹੋਇਆ ਹਾਂਜੀ ਇਹ ਤਾਂ ਸਾਰਾ ਪਿੰਡ ਕਹਿ ਰਿਹਾ ਜੀ ਇਹ ਤਾਂ ਵੀ ਤਾਂ ਧੋਖਾ ਹੈ ਜੀ ਤਾਂ ਇਹ ਤਾਂ ਤੁਸੀਂ ਲੰਘਦੇ ਵੜਦੇ ਜੇ ਕਿਤੇ ਦੇਖੋ ਨਾ ਤੁਸੀਂ ਦੇਖ ਕੇ ਵੀ ਕਹੋਗੇ ਵੀ ਇਹ ਧੋਖਾ ਬਾਹਰ ਦੇ ਲੋਕ ਵੀ ਸਾਨੂੰ ਫੋਨ ਕਰਕੇ ਕਹਿੰਦੇ ਨੇ ਵੀ ਇਹ ਗਲਤ ਹੋਇਆ ਪਿੰਡ ਨਾਲ ਧੋਖਾ ਹੀ ਹੈ ਜੀ ਤਾਂ ਪਰ ਉਹ ਤਾਂ ਕਹਿੰਦੇ ਕਿ ਮੈਂ ਸਰਬੱਤ ਦਾ ਭਲਾ ਕਰਦਾ ਆ ਤੇ ਮੈਂ ਤਾਂ ਬਹੁਤ ਚੈਰਿਟੀਆਂ ਕਰਦਾ ਮੈਂ ਤਾਂ ਆਪਦੇ ਪੱਲਿਓਂ ਪੈਸਾ ਖਰਚ ਕਰਦਾ ਤੁਹਾਡੇ ਪਿੰਡ ਦੀ ਜ਼ਮੀਨ ਫਿਰ ਉਹਨੂੰ ਹੜੱਪਣ ਦੀ ਕੀ ਲੋੜ ਪੈ ਗਈ ਸੀ ਉਹ ਤਾਂ ਜੀ ਹੁਣ ਉਹ ਦੱਸਣਗੇ ਉਹ ਜਵਾਬ ਉਹ ਦੇ ਸਕਦੇ ਨੇ ਪਰ ਉਹਨਾਂ ਨੂੰ ਮੈਂ ਸਵਾਲ ਪੁੱਛੇ ਆ ਉਹ ਜਵਾਬ ਨਹੀਂ ਦੇ ਰਹੇ ਕੋਈ ਵੀ ਅੱਛਾ ਜੀ ਹਾਂਜੀ ਤੇ ਉਹ ਕੀ ਚੱਕਰ ਕੀ ਹੈ ਕਿ ਇਹ ਮਤਲਬ ਜਾਂ ਫਿਰ ਇਸ ਗਵਰਨਮੈਂਟ ਦੇ ਵਿੱਚ ਵੀ ਇਹਨਾਂ ਦੀ ਕੋਈ ਸ਼ਮੂਲੀਅਤ ਹੈ ਜਾਂ ਬਹੁਤ ਲੈਣ ਦੇਣ ਹੈ ਪੋਲੀਟੀਕਲ ਲੀਡਰਾਂ ਨਾਲ ਬਿਲਕੁਲ ਹੋ ਸਕਦਾ ਜੀ ਦੇਖੋ ਹੁਣ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ ਜੀ ਕਿਸੇ ਨੂੰ ਜਦੋਂ ਆਪਾਂ ਨੇ ਕੁਝ ਦੇਖਿਆ ਨਹੀਂ ਜੀ ਹਨਾ ਇਹ ਗੱਲ ਨੂੰ ਨਹੀਂ ਕਹਿ ਸਕਦੇ ਪਰ ਇਸ ਗੱਲ 'ਚ ਜਿਹੜਾ ਫੱਗੜ ਮਾਜਰਾ ਪਿੰਡ ਹੈ ਉਹ ਤਾਂ ਫਿਰ ਬਹੁਤ ਜ਼ਿਆਦਾ ਨਿਰਾਸ਼ ਹੈ ਕਿ ਸਾਡੇ ਪਿੰਡ ਦੀ ਜ਼ਮੀਨ ਖੋਈ ਗਈ ਬਹੁਤ ਜ਼ਿਆਦਾ ਨਿਰਾਸ਼ ਹੈ ਸਰ ਦੇਖੋ ਉਹ ਤਾਂ ਤੁਹਾਨੂੰ ਵੀ ਇਹ ਗੱਲ ਸੁਣ ਕੇ ਹੀ ਪਤਾ ਲੱਗਦਾ ਵੀ ਸਾਨੂੰ ਪਿੱਛੇ ਜ਼ਮੀਨ ਦਿੱਤੀ ਗਈ ਜੀ ਹਨਾ ਉਹਦਾ ਸਾਨੂੰ ਕੀ ਲਾਭ ਹੈ ਪਿੱਛੇ ਜ਼ਮੀਨ ਦਾ ਜੀ ਮੇਨ ਰੋਡ ਤੇ ਸਾਡੀ ਜ਼ਮੀਨ ਹੁਣ ਮੇਰੇ ਕੋਲ 2-4 ਮੁੰਡੇ ਹੋਰ ਵੀ ਬੈਠੇ ਨੇ ਤੇ ਇਹਨਾਂ ਨਾਲ ਵੀ ਜੇ ਗੱਲ ਕਰਨੀ ਹੈ ਤਾਂ ਕਰ ਸਕਦੇ ਇਹ ਵੀ ਨਾਰਾਜ਼ ਨੇ ਨਹੀਂ ਪਰ ਉਹ ਤੁਸੀਂ ਜਦੋਂ ਜਿਹੜਾ ਸਰਪੰਚ ਹੈ ਉਹ ਪਿੰਡ ਦੀ ਨੁਮਾਇੰਦਗੀ ਕਰ ਰਿਹਾ ਮੈਂ ਤੁਹਾਡੇ ਤੇ ਪੂਰਾ ਵਿਸ਼ਵਾਸ ਕਰਦਾ ਕਿ ਬਾਕੀ ਵੀ ਨਾਰਾਜ਼ ਹੋਣਗੇ ਪਰ ਇਹ ਜਿਹੜਾ ਮੁੱਦਾ ਆ ਇਹ ਆਪਾਂ ਨੂੰ ਹੋਰ ਵੱਡੇ ਲੈਵਲ ਤੇ ਇਹ ਲੈ ਕੇ ਜਾਣਾ ਬਣਦਾ ਕਿ ਪਿੰਡ ਵਾਲਿਆਂ ਨਾਲ ਧੋਖਾ ਹੋਇਆ ਕਿਉਂਕਿ ਪਿੰਡ ਦੇ ਲੋਕ ਭੋਲੇ ਹੁੰਦੇ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਇਨ ਕਿੱਥੇ ਕਰਤੇ ਅਸੀਂ ਬਿਲਕੁਲ ਇਹ ਕਹਿੰਦੇ ਰਹੇ ਨਾ ਜੀ ਲੋਕ ਵੀ ਸਾਨੂੰ ਤਾਂ ਇਹ ਸੀ ਵੀ ਪਲਾਟ ਦਿੱਤੇ ਜਾਣਗੇ ਜੀ ਹਨਾ ਕਹਿੰਦੇ ਵੀ ਸੀ ਸਰਪੰਚ ਸਾਹਿਬ ਸਾਡੇ ਵੀ ਭਾਈ ਪਲਾਟ ਦੇਵਾਂਗੇ ਤੁਹਾਨੂੰ ਵੀ ਸਾਇਨ ਕਰ ਦਿਓ ਉਹ ਮਾਮਲਾ ਫਿਰ ਰਫਾ ਦਫਾ ਹੋ ਗਿਆ ਇਹ ਕਿੰਨੇ ਸਾਲ ਹੋ ਗਏ ਜੀ ਜ਼ਮੀਨ ਲਈ ਨੂੰ ਇਹ ਜ਼ਮੀਨ ਨੂੰ ਤਾਂ ਕਈ ਸਾਲ ਹੋ ਗਏ ਜੀ ਸਰ ਤੇ ਇੱਥੇ ਜਿਹੜੇ ਚੀਜ਼ ਕਹਿ ਕੇ ਇਹਨਾਂ ਨੇ ਜ਼ਮੀਨ ਲਈ ਸੀ ਕਿ ਅਸੀਂ ਸਾਡੇ ਜੀ ਇੱਕ ਮਿੰਟ ਸੁਣੋ ਜੀ ਮੇਰੀ ਜੀ ਇੱਕ ਜੀ ਸਾਡੇ ਫਿਰ ਨਾ ਪ੍ਰਾਈਵੇਟ ਬੰਦਿਆਂ ਨੇ ਕੇਸ ਲਾਤਾ ਸੀ ਜੀ ਇਹਦੇ ਤੇ ਇੱਕ ਕੁਲਦੀਪ ਸਿੰਘ ਨਿਹੰਗ ਹੈ ਜੀ ਅੱਛਾ ਜੀ ਨਿਹੰਗ ਸਿੰਘ ਹੈ ਜੀ ਅੱਛਾ ਉਹਨਾਂ ਨੇ ਜੀ ਹਾਈ ਕੋਰਟ ਕੇਸ ਲਾ ਕੇ ਨਾ ਜੀ ਉਹਨਾਂ ਨੇ ਸਟੇ ਲੈ ਕੇ ਰੋਕ ਰੱਖਿਆ ਜੀ ਇਹ 2-3 ਸਾਲ ਦੇ ਲਗਭਗ ਜੀ ਅੱਛਾ ਬੰਦ ਪਿਆ ਰਿਹਾ ਸੀ ਜੀ ਫਿਰ ਤੇ ਉਹਨਾਂ ਤੋਂ ਬਾਅਦ ਜੀ ਉਹ ਤਾਂ ਖਾਰਜ ਕਰਦੇ ਉਹ ਪੂਰਾ ਡਾਕੂਮੈਂਟਸ ਨਹੀਂ ਉੱਥੇ ਪੇਸ਼ ਕਰ ਸਕੇ ਜੀ ਅੱਛਾ ਜੀ ਵਿਚਾਰੇ ਅਨਪੜ੍ਹ ਜਿਹਾ ਬੰਦਾ ਸੀ ਜੀ ਉਹ ਉਦੋਂ ਇੰਨਾ ਹੈ ਨਹੀਂ ਸੀ ਉਹਨੂੰ ਨੌਲੇਜ ਨਾ ਪ੍ਰਸ਼ਾਸਨ ਉਹਨਾਂ ਨੂੰ ਦਿੰਦਾ ਸੀ ਕੋਈ ਡਾਕੂਮੈਂਟਸ ਜਿਹੜੇ ਵੀ ਜਿੱਦਾਂ ਜੀ ਪਟਵਾਰੀ ਤੋਂ ਵੈਲਿਊ ਪਵਾ ਕੇ ਜ਼ਮੀਨ ਦੀ ਜੀ ਹਨਾ ਕੋਈ ਉਹਦੇ ਨਕਸ਼ੇ ਵਗੈਰਾ ਜੀ ਵੀ ਕਿੱਥੇ ਹੈਗੀ ਜੀ ਜ਼ਮੀਨ ਕੀ ਹੈ ਉਹ ਗੱਲਾਂ ਥੋੜੀਆਂ ਜਿਹੀਆਂ ਉਹਨਾਂ ਤੋਂ ਪੂਰਤੀ ਨਹੀਂ ਕਰ ਸਕੇ ਠੀਕ ਹੈ ਨਾ ਜੀ ਖਾਰਜ ਕਰਤੇ ਜੀ ਉਹਨਾਂ ਨੇ ਸਟੇ ਸੀ ਉਹਨਾਂ ਦੀ ਸਾਨੂੰ ਤਾਂ ਫਿਰ ਸਾਡਾ ਤਾਂ ਕੇਸ ਹੀ ਨਹੀਂ ਜੀ ਜਦੋਂ ਸਾਨੂੰ ਤਾਂ ਪਹਿਲੇ ਉਹਦੇ 'ਚ ਖਾਰਜ ਕਰਤਾ ਓਕੇ ਇਹਦਾ ਮਤਲਬ ਇਹਦੀ ਪਹੁੰਚ ਜਿਹੜੀ ਹੈ ਬੰਦੇ ਦੀ ਬਹੁਤ ਦੂਰ ਤੱਕ ਹੈ ਤੇ ਘਪਲੇ ਦੇ ਵਿੱਚ ਬਹੁਤ ਸਾਰੇ ਲੋਕ ਇਨਵੋਲਵ ਨੇ ਵਿੱਚ ਹਾਂਜੀ ਉਹ ਤਾਂ ਦੇਖੋ ਲੱਗਦਾ ਹੀ ਹੈ ਨਾ ਦੇਖਣ ਨੂੰ ਵੀ ਦੇਖੋ ਇਹ ਤਾਂ ਸਾਰਾ ਪ੍ਰਸ਼ਾਸਨ ਦੇ ਵਿੱਚ ਇਹਦੇ ਇਨਵੋਲਵ ਹੋ ਕੇ ਹੀ ਐਡਾ ਕੰਮ ਹੋ ਸਕਦਾ ਨਾ ਜੀ ਪਰ ਹੁਣ ਸਰਕਾਰ ਬਦਲ ਗਈ ਹੈ ਜਿਸ ਵੇਲੇ ਲਿਆ ਸੀ ਉਸ ਵੇਲੇ ਅਕਾਲੀਆਂ ਦੀ ਸਰਕਾਰ ਹੈ ਹੁਣ ਕਾਂਗਰਸ ਸਰਕਾਰ ਇਹਦੀ ਇਨਕੁਆਇਰੀ ਨਹੀਂ ਕਰਾ ਸਕਦੀ ਇਨਕੁਆਇਰੀ ਜੀ ਹੁਣ ਇਨਕੁਆਇਰੀ ਤਾਂ ਅਸੀਂ ਵੀ ਡੀਸੀ ਸਾਹਿਬ ਦੇ ਵੀ ਲਿਖ ਕੇ ਦਿੱਤਾ ਸੀ ਜੀ ਡੀਡੀਪੀਓ ਸਾਹਿਬ ਦੇ ਵੀ ਉਹ ਜਦੋਂ ਕੋਰਟ ਦਾ ਮੈਟਰ ਸੀ ਨਾ ਹਾਈ ਕੋਰਟ ਦਾ ਉਸ ਤੋਂ ਫਿਰ ਕੋਈ ਵੀ ਅਫਸਰ ਜੀ ਚੁੱਪ ਕਰ ਜਾਂਦਾ ਸੀ ਵੀ ਹਾਈ ਕੋਰਟ ਕੇਸ ਚੱਲ ਰਿਹਾ ਜੀ ਹਨਾ ਅੱਛਾ ਤੇ ਹੁਣ ਆਪਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਘਪਲੇ ਆ ਇਹ ਸਾਹਮਣੇ ਲੈ ਕੇ ਆ ਰਹੇ ਆ ਤੇ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਪਈ ਇਹਨੂੰ ਬਹੁਤ ਵੱਡੇ ਲੈਵਲ ਤੇ ਆਪਾਂ ਲੈ ਕੇ ਜਾਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਪਿੰਡੂਆਂ ਨਾਲ ਦੇਸੀ ਲੋਕਾਂ ਨਾਲ ਜਿਹੜਾ ਧੱਕਾ ਹੋ ਰਿਹਾ ਤੇ ਉਹ ਬੰਦ ਹੋਵੇ ਤੇ ਜਿਹੜੀ ਕਾਨੂੰਨ ਦੀ ਕੋਰਟ ਹੈ
ਉਹ ਇਹਨੂੰ ਦੁਬਾਰਾ ਇਹਦੀ ਸੁਣਵਾਈ ਕਰੇ ਤੇ ਉਹਦੇ ਚ ਜੇ ਸਾਨੂੰ ਤੁਹਾਡੀ ਲੋੜ ਪਈ ਫਿਰ ਤੁਸੀਂ ਸਾਡੀ ਮਦਦ ਕਰਨਾ ਦਬਣਾ ਨਹੀਂ ਤੁਹਾਨੂੰ ਸਾਡੇ ਇਸ ਫੋਨ ਤੋਂ ਬਾਅਦ ਬਹੁਤ ਸਾਰੀਆਂ ਧਮਕੀਆਂ ਵੀ ਆਉਣਗੀਆਂ ਡਰਾਉਣ ਦੀ ਕੋਸ਼ਿਸ਼ ਕਰਨਗੇ ਪਰ ਤੁਸੀਂ ਨੀਡਰ ਰਹਿਣਾ ਠੀਕ ਹੈ ਜੀ ਠੀਕ ਹੈ ਜੀ ਚੜ੍ਹਦੀ ਕਲਾ ਥੈਂਕ ਯੂ ਸਰਪੰਚ ਸਾਹਿਬ ਸਾਡੇ ਨਾਲ ਗੱਲ ਕਰਨ ਵਾਸਤੇ ਧੰਨਵਾਦ ਚੜ੍ਹਦੀ ਕਲਾ ਇਹ ਜੀ ਪਿੰਡ ਦੇ ਸਰਪੰਚ ਸੀਗੇ ਫੱਗਣ ਮਾਜਰਾ ਦੇ ਜਿਨ੍ਹਾਂ ਦੀ ਜ਼ਮੀਨ ਸਰਬੱਤ ਦੇ ਭਲੇ ਟਰੱਸਟ ਵੱਲੋਂ ਬੜੇ ਧੋਖੇ ਦੇ ਨਾਲ ਹਥਿਆਈ ਗਈ ਹੈ ਇਹ ਕਹਿੰਦੇ ਕਿ ਕੋਰਟ ਹੈ ਜਿਹੜੀ ਉਹ ਮੈਟਰ ਇਹ ਮੰਨਦੀ ਹੈ ਕਿ ਜੋ ਵੀ ਹੋ ਰਿਹਾ ਤਾਂ ਜੋ ਵੀ ਗੱਲਾਂ ਹੋ ਰਹੀਆਂ ਇਹ ਜਿਹੜੇ ਅਰਬਾਂਪਤੀ ਕਹਾਉਣ ਵਾਲੇ ਲੋਕ ਨੇ ਜਿਹੜੇ ਵੈਸੇ ਕਹਿੰਦੇ ਹੈ ਭਾਵੇਂ ਉਹ ਇੱਕ ਲੀਟਰ ਸ਼ਾਮ ਨੂੰ ਦਾਰੂ ਦਾ ਪੀ ਕੇ ਅਤੇ 2 ਕਿਲੋ ਮੁਰਗਾ ਖਾ ਕੇ ਡਕਾਰ ਮਾਰ ਕੇ ਸੌਂ ਜਾਂਦੇ ਆ ਪਰ ਉਹ ਕਹਿੰਦੇ ਆ ਕਿ ਅਸੀਂ ਸਰਬੱਤ ਦਾ ਭਲਾ ਕਰਨਾ ਯਾਰ ਇਹੋ ਜਿਹੇ ਬੰਦੇ ਸਰਬੱਤ ਦਾ ਭਲਾ ਤਾਂ ਵੈਸੇ ਵੀ ਇਹਨਾਂ ਨੂੰ ਨਾਮ ਨਹੀਂ ਰੱਖਣਾ ਚਾਹੀਦਾ ਕਿ ਸਰਬੱਤ ਦਾ ਭਲਾ ਕੀ ਕਰਨਗੇ ਯਾਰ 1 ਲੀਟਰ ਦਾਰੂ ਪੀ ਕੇ ਅਤੇ 2 ਕਿਲੋ ਮੁਰਗੇ ਦੀਆਂ ਲੱਤਾਂ ਚੱਬ ਕੇ ਜਿਹੜਾ ਬੰਦਾ ਹਰ ਰੋਜ਼ ਸ਼ਾਮ ਨੂੰ ਸੌਂਦਾ ਆ ਅਤੇ ਉਹ ਕਿਵੇਂ ਸਰਬੱਤ ਦਾ ਭਲਾ ਕਰ ਸਕਦਾ ਸੋ ਇਹ ਜਿਹੜੇ ਠੱਗੀਆਂ ਨੇ ਇਹ ਛੋਟੇ ਛੋਟੇ ਲੈਵਲ ਤੋਂ ਸ਼ੁਰੂ ਹੋ ਕੇ ਬਹੁਤ ਬਹੁਤ ਵੱਡੇ ਵੱਡੇ ਲੈਵਲ ਤੱਕ ਇਹ ਠੱਗੀਆਂ ਜਾ ਰਹੀਆਂ ਨੇ ਮੈਂ ਕੋਸ਼ਿਸ਼ ਕਰਦਾ ਕਿ ਮਿੱਤਰੋ ਇਹ ਸਾਰੀਆਂ ਠੱਗੀਆਂ 1 ਬਾਏ 1 ਕਿਉਂਕਿ ਹੁਣ ਉੱਧਰ ਬਘੇਲ ਸਿੰਘ ਉਹਨਾਂ ਨੇ ਛੋਟੀਆਂ ਛੋਟੀਆਂ ਐਨ ਜੀ ਓ 'ਤੇ ਸਿਕੰਜੇ ਕੱਸੇ ਹੋਏ ਆ ਅਤੇ ਮੈਂ ਤੁਹਾਨੂੰ ਇਹ ਦੱਸਦਾ ਕਿ ਐਨ ਜੀ ਓ ਛੋਟੀਆਂ ਵੱਡੀਆਂ ਨੇ ਇੱਕ ਮੈਂ ਪਿਛਲੇ 2 ਕੁ ਹਫ਼ਤੇ ਤੋਂ ਇਨਵੈਸਟੀਗੇਸ਼ਨ ਮੈਂ ਕਰ ਰਿਹਾ ਸੀ ਇੱਕ ਐਨ ਜੀ ਓ ਚੱਲਦੀ ਹੈ ਪਟਿਆਲੇ ਦੇ ਵਿੱਚ ਜਿਹੜੀ ਕਿ ਐੱਸ ਪੀ ਓਬਰਾਏ ਦੀ ਛਤਰ ਛਾਇਆ ਦੇ ਥੱਲੇ ਚੱਲਦੀ ਹੈ ਅਤੇ ਖਾਸਮ ਖਾਸ ਕੁੜੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਐਜ਼ ਏ ਕਾਪੀ ਕਲਰਕ ਮਤਲਬ ਕਿ ਦਰਜਾ 4 ਦੀ ਨੌਕਰੀ ਹੁੰਦੀ ਹੈ ਜੀ ਇਹ ਬੜੀ ਛੋਟੀ ਜਿਹੀ ਨੌਕਰੀ ਹੁੰਦੀ ਹੈ ਅਤੇ ਉਹ ਕੁੜੀ ਇੱਕ ਐਨ ਜੀ ਓ ਕਹਿੰਦੀ ਹੈ ਮੈਂ ਚਲਾਉਂਦੀ ਹਾਂ ਐਨ ਜੀ ਓ ਦਾ ਨਾਮ ਰੱਖਿਆ ਉਹਨੇ ਰੇਨਬੋ ਮੇਰੇ ਕੋਲ ਉਹਦੇ ਸਾਰੇ ਡਾਕੂਮੈਂਟ ਹੈ ਜਦੋਂ ਮੈਂ ਸੈਂਟਰ ਗੌਰਮੈਂਟ ਤੋਂ ਈਮੇਲ ਕਰਕੇ ਫੋਨ ਕਰਕੇ ਉਹਦੇ ਜਿਹੜੇ ਪਤੇ ਲਏ ਸਾਰੇ ਤਾਂ ਉਹਦੇ ਵਿੱਚੋਂ ਮੈਨੂੰ ਜਿਹੜੇ ਜਵਾਬ ਆਏ ਉਹ ਮੇਰੇ ਕੋਲ ਨੇ ਮੈਂ ਤੁਹਾਡੇ ਨਸਰ ਵੀ ਕਰੂੰਗਾ ਜਦੋਂ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਅਤੇ ਇਹ ਮੇਰਾ ਖਿਆਲ ਹੈ ਓਬਰਾਏ ਸਾਹਿਬ ਵੀ ਇੱਕੋ ਚੀਜ਼ ਨੂੰ ਹਾਈਲਾਈਟ ਕਰਦੇ ਆ ਉਹ ਕਹਿੰਦੇ ਕਿ ਮੈਂ ਡਿਸੇਬਲ ਬੱਚੇ ਜਿਹੜੇ ਡੈਫ ਹੁੰਦੇ ਆ ਜਿਹੜਿਆਂ ਨੂੰ ਸੁਣਦਾ ਨਹੀਂ ਗੂੰਗੇ ਨੇ ਬੋਲੇ ਨੇ ਅੰਨੇ ਨੇ ਮੈਂ ਬਹੁਤ ਸੇਵਾ ਕਰਦਾ ਬਹੁਤ ਵਧੀਆ ਗੱਲ ਹੈ ਸੇਵਾ ਕਰਨੀ ਵੀ ਚਾਹੀਦੀ ਹੈ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈ ਜਿੱਥੋਂ ਪੁੱਗਦੀ ਹੋਵੇ ਅਤੇ ਪਰ ਇਹਨਾਂ ਦੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇ ਜਿਹੜੀਆਂ ਚੱਲਦੀਆਂ ਅਤੇ ਉਹਦੇ 'ਚ ਪਟਿਆਲੇ 'ਚ 3 ਸੰਸਥਾਵਾਂ ਚੱਲਦੀਆਂ ਇੱਕ ਹੈਗਾ ਆਸ਼ਾ ਸਕੂਲ ਜਿਹਨੂੰ ਐਨ ਜੀ ਓ ਚਲਾਉਂਦੀ ਹੈ ਆਰਮੀ ਵੂਮੈਨ ਵੈਲਫੇਅਰ ਐਸੋਸੀਏਸ਼ਨ ਜਿਹੜਾ ਮੈਂ ਨੈੱਟ ਤੋਂ ਕੱਢਿਆ ਅਤੇ ਦੂਜਾ ਇੱਕ ਨਵਜੀਵਨੀ ਹੈ ਸਕੂਲ ਆਫ ਸਪੈਸ਼ਲ ਐਜੂਕੇਸ਼ਨ ਜਿਹੜੇ ਸਪੈਸ਼ਲ ਚਿਲਡਰਨ ਹੁੰਦੇ ਨੇ ਡਿਸੇਬਲ ਜਾਂ ਉਹਨਾਂ ਨੂੰ ਕਹਿ ਲਓ ਲੈਸਏਬਲ ਚਿਲਡਰਨ ਜਿਹੜੇ ਬਾਹਰਲੇ ਵੈਸਟਰਨ ਕੰਟਰੀਆਂ 'ਚ ਉਹਨਾਂ ਨੂੰ ਮਾੜੇ ਨਾਮ ਨਾਲ ਨਹੀਂ ਬੁਲਾਇਆ ਜਾਂਦਾ ਉਹਨਾਂ ਨੂੰ ਕਿਹਾ ਜਾਂਦਾ ਲੈਸਏਬਲ ਕਿ ਉਹ ਸਾਡੇ ਤੋਂ ਜਿਵੇਂ ਆਪਾਂ ਕੰਮ ਕਾਰ ਕਰਦੇ ਹਾਂ ਸਾਡੇ ਵਾਂਗੂ ਕੰਮ ਕਾਰ ਨਹੀਂ ਕਰ ਸਕਦੇ ਉਹਨਾਂ ਦੇ ਪੂਰੇ ਅੰਗ ਕੰਮ ਨਹੀਂ ਕਰਦੇ ਉਹ ਹੈ ਤੀਜੀ ਹੈਗੀ ਹੈ ਪਟਿਆਲਾ ਸਕੂਲ ਆਫ ਡੈਫ ਐਂਡ ਡੰਮ ਐਂਡ ਬਲਾਇੰਡ ਅਤੇ ਇਹ ਵੀ ਪਟਿਆਲਾ ਦੇ ਵਿੱਚ ਹੈ ਸ਼ਫਦੀਪੁਰ ਪਿੰਡ ਦੇ ਵਿੱਚ ਇਹ 3 ਨੇ ਤਿੰਨਾਂ ਦੇ ਵਿੱਚ ਇਹ ਜਿਹੜੇ ਲੈਸਏਬਲ ਪੀਪਲ ਨੇ ਜਿਹੜੇ ਸਪੈਸ਼ਲ ਨੀਡਸ ਵਾਲੇ ਬੱਚੇ ਨੇ ਉਹ ਉੱਥੇ ਰਹਿੰਦੇ ਹੈ ਅਤੇ ਇਹ ਤੁਸੀਂ ਜਾ ਕੇ ਦੇਖੋਗੇ ਇਸ ਕੁੜੀ ਦੇ 3-4 ਪੇਜ ਨੇ ਨੈਂਸੀ ਘੁੰਮਣ ਇਹਨਾਂ ਦਾ ਨਾਂ ਹੈ ਅਤੇ ਇਹ ਮਿਸਿਸ ਵਰਲਡ ਪੰਜਾਬਣ ਦੇ ਸ਼ੋਅ ਵੀ ਕਰਾਉਂਦੀ ਹੈ ਅਤੇ ਐਨ ਜੀ ਓ ਦੇ ਨਾਮ ਦੇ ਉੱਤੇ ਇਹ ਸਾਰਾ ਕੁਛ ਹੁੰਦਾ ਪਰ ਮੈਂ ਚੈੱਕ ਕੀਤਾ ਕਿ ਜਿਹੜੀ ਰੇਨਬੋ ਐਨ ਜੀ ਓ ਹੈ ਇਹ ਐਨ ਜੀ ਓ ਨਹੀਂ ਹੈਗੀ ਐਨ ਜੀ ਓ ਵਾਸਤੇ ਤਾਂ ਸੈਂਟਰ ਗੌਰਮੈਂਟ ਤੋਂ ਅਪਲਾਈ ਕਰਨਾ ਪੈਂਦਾ ਅਤੇ ਇਹ ਤਾਂ ਪੰਜਾਬ ਤਾਂ ਇਹਦੀ ਅਥੋਰਿਟੀ ਨਹੀਂ ਦਿੰਦਾ ਇਸ ਐਨ ਜੀ ਓ ਦੀ ਸੋ ਇਹ ਕੁੜੀ ਦੀਆਂ ਮੈਂ ਜਿਹੜੀਆਂ ਵੀਡੀਓ ਜਿਹੜੀ ਇਹਨੇ ਬੋਲਿਆ ਹੋਇਆ ਕਿ ਮੈਂ ਐਨ ਜੀ ਓ ਚਲਾਉਂਦੀ ਹਾਂ ਮੇਰੀ ਐਨ ਜੀ ਓ ਬਹੁਤ ਘਾਟੇ 'ਚ ਜਾ ਰਹੀ ਹੈ ਕਿਉਂਕਿ ਕੋਵਿਡ-19 ਕਰਕੇ ਉਹਦੇ ਫੰਕਸ਼ਨ ਨਹੀਂ ਹੋਣ ਦਿੱਤੇ ਜਾ ਰਹੇ ਅਤੇ ਇਹਨਾਂ ਦਾ ਜਿਹੜਾ ਫੰਕਸ਼ਨ ਹੁੰਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਉਹਦੇ ਵਿੱਚ ਓਬਰਾਏ ਸਾਹਿਬ ਜਿਹੜੇ ਹੈ ਉਹ ਬਹੁਤ ਜ਼ਿਆਦਾ ਸ਼ਮੂਲੀਅਤ ਕਰਦੇ ਆ ਹਰ ਵੇਲੇ ਇਹਨਾਂ ਦੇ ਨਾਲ ਰਹਿੰਦੇ ਆ ਅਤੇ ਇਹ ਕਹਿੰਦੀ ਹੈ ਕਿ ਸਾਡੇ ਸਰਪ੍ਰਸਤ ਉਹ ਨੇ ਅਤੇ ਪ੍ਰੈਜ਼ੀਡੈਂਟ ਜਿਹੜੀ ਹੈ ਰੇਨਬੋ ਦੀ ਮੈਂ ਅਤੇ ਓਬਰਾਏ ਸਾਹਿਬ ਇਸ ਕੁੜੀ ਨੂੰ ਬਹੁਤ ਸਾਰੀਆਂ ਹੋਰ ਕੁੜੀਆਂ ਦੇ ਨਾਲ 2 ਵਾਰੀ ਦੁਬਈ ਲੈ ਕੇ ਗਏ ਉੱਥੇ ਮਿਸਿਸ ਪੰਜਾਬਣ ਇਹਨਾਂ ਨੇ ਸ਼ੋਅ ਵੀ ਕਰਾਇਆ ਮੈਂ ਇਹ ਪੁੱਛਣਾ ਚਾਹੁੰਦਾ ਮੇਰਾ ਸਵਾਲ ਨੈਂਸੀ ਘੁੰਮਣ ਜਾਂ ਐੱਸ ਪੀ ਓਬਰਾਏ ਸਾਹਿਬ ਜਿਨ੍ਹਾਂ ਦੀ ਛਤਰ ਛਾਇਆ ਦੇ ਥੱਲੇ ਇਹ ਸਾਰਾ ਕੁਛ ਚੱਲਦਾ ਕਿ ਜਦੋਂ ਤੁਸੀਂ ਸ਼ੋਅ ਕਰਾਉਂਦੇ ਹੋ ਇੰਡੀਆ ਤੋਂ ਬਾਹਰਲੇ ਕੰਟਰੀ ਦੇ ਵਿੱਚ
ਉਹਦੇ ਵਾਸਤੇ ਜਦੋਂ ਜਿਹੜੀ ਬਾਹਰਲੀ ਕਰੰਸੀ ਹੈ ਉਹ ਇੰਡੀਆ ਦੇ ਵਿੱਚ ਆਉਣ ਵਾਸਤੇ ਇੱਕ ਕੋਡ ਚਾਹੀਦਾ ਹੁੰਦਾ ਆ ਐਨਜੀਓ ਦਾ, ਉਹਨੂੰ ਕਹਿੰਦੇ ਆ FRFCRA, ਤੇ ਇਹ ਕੋਡ ਉਹਨੂੰ ਮਿਲਦਾ ਹੈ ਜਿਹੜੀ ਰਜਿਸਟਰਡ ਐਨਜੀਓ ਹੁੰਦੀ ਹੈ। ਇਹ ਸੈਂਟਰ ਗੌਰਮੈਂਟ ਦਿੰਦੀ ਹੈ। ਸੈਂਟਰ ਗੌਰਮੈਂਟ ਇੰਨੀ ਕੁ ਸਖਤ ਹੈ ਕਿ ਬਹੁਤ ਹਾਰਡ ਕੰਮ ਹੈ ਐਨਜੀਓ ਰਜਿਸਟਰ ਕਰਾਉਣਾ ਅੱਜ ਕੱਲ੍ਹ ਇੰਡੀਆ ਦੇ ਵਿੱਚ, ਕਿਉਂਕਿ ਜਦੋਂ ਦੇ ਹਵਾਲਾ ਦੇ ਥਰੂ ਪੈਸੇ ਆਉਣ ਦੇ 2-3 ਕੇਸ ਫੜੇ ਗਏ ਉਦੋਂ ਤੋਂ ਸਟੇਟ ਤੋਂ ਅਧਿਕਾਰ ਲੈ ਕੇ, ਤਾਂ ਸੈਂਟਰ ਗੌਰਮੈਂਟ ਨੇ ਇਹ ਅਧਿਕਾਰ ਆਪਣੇ ਕੋਲ ਲੈ ਲਿਆ। ਤਾਂ ਇਹ ਖਾਲਾ ਜੀ ਦਾ ਵਾੜਾ ਨਹੀਂ ਐਨਜੀਓ ਰਜਿਸਟਰ ਕਰਾਉਣਾ। ਅਤੇ ਜਿਹੜੀ ਰੇਨਬੋ ਹੈ ਇਹ ਐਨਜੀਓ ਨਾ ਤਾਂ ਰਜਿਸਟਰਡ ਹੈ, ਰਜਿਸਟਰਡ ਹੋਣ ਵਾਸਤੇ 7 ਬੰਦੇ ਘੱਟੋ ਘੱਟ ਹੋਣੇ ਬਹੁਤ ਜ਼ਰੂਰੀ ਨੇ। 7 ਤੋਂ ਵੱਧ ਹੋ ਸਕਦੇ ਆ, 7 ਤੋਂ ਘੱਟ ਨਹੀਂ ਹੋ ਸਕਦੇ। ਸਾਰੇ ਬੰਦਿਆਂ ਦੇ ਜਿਹੜੇ ਕਰੈਕਟਰ ਹੈ ਉਹ ਪੁਲਿਸ ਦੁਆਰਾ, ਇੰਟੈਲੀਜੈਂਸ ਏਜੰਸੀਜ਼ ਦੁਆਰਾ ਚੈੱਕ ਕੀਤੇ ਜਾਂਦੇ ਆ। ਅਤੇ ਸਾਰੇ ਬੰਦੇ ਆਪਸ 'ਚ ਰਿਲੇਟਡ ਨਹੀਂ ਹੋਣੇ ਚਾਹੀਦੇ, ਕਿਸੇ 'ਚ ਕੋਈ ਵੀ ਰਿਲੇਟਡ ਨਹੀਂ ਹੋਣਾ ਚਾਹੀਦਾ। ਅਤੇ ਇਹ ਐਨਜੀਓ ਦੇ ਅਸੂਲ ਨੇ, ਪਰ ਇਹ ਥਾਂ ਥਾਂ 'ਤੇ ਫੇਸਬੁੱਕ ਦੇ ਉੱਤੇ 4 ਪੇਜ ਜਿਹਦੇ ਚੱਲਦੇ ਆ। ਇੱਕ ਚੱਲਦਾ ਕੋਹੀਨੂਰ, ਮਿਸ ਕੋਹੀਨੂਰ ਵਰਲਡ ਪੰਜਾਬਣ, ਅਤੇ ਦੂਜਾ ਚੱਲਦਾ ਨੈਨਸੀ ਘੁੰਮਣ, ਤੀਜਾ ਚੱਲਦਾ ਰੇਨਬੋ, ਚੌਥਾ ਇੱਕ ਹੋਰ ਚੱਲਦਾ। ਮਤਲਬ ਇੰਨੇ ਪੇਜ ਚਲਾ ਕੇ ਲੋਕਾਂ ਨੂੰ ਇਹ ਸ਼ਰਿਆਮ ਹੋਕਾ ਦੇਣਾ ਕਿ ਸਾਡਾ ਇੱਥੇ ਫੰਕਸ਼ਨ ਆ ਰਿਹਾ ਅਤੇ ਅਸੀਂ ਜਿਹੜੇ ਬੱਚੇ ਹੈ ਸਪੈਸ਼ਲ ਨੀਡਸ ਉਹਨਾਂ ਲਈ ਕੰਮ ਕਰਦੇ ਹਾਂ। ਅਤੇ ਜਦੋਂ ਕੋਈ ਵੀ ਇੰਸਟੀਟਿਊਸ਼ਨ ਸਪੈਸ਼ਲ ਬੱਚਿਆਂ ਲਈ ਕੰਮ ਕਰਦਾ ਤਾਂ ਗੌਰਮੈਂਟ ਦਾ ਲਾਅ ਬਹੁਤ ਸਟ੍ਰਿਕਟ ਹੈ। ਪਹਿਲਾਂ ਤਾਂ ਜਿਹੜਾ ਬੰਦਾ ਐਨਜੀਓ ਚਲਾਉਂਦਾ ਉਹਦਾ ਕਰੈਕਟਰ ਇੰਨਾ ਸਾਫ਼ ਹੋਣਾ ਚਾਹੀਦਾ ਕਿ ਉਹਦੇ ਕੋਲ ECRB ਸਰਟੀਫਿਕੇਟ ਹੋਣਾ ਚਾਹੀਦਾ, ਇਨਹੈਂਸਡ ਕ੍ਰਾਈਮ ਰਿਕਾਰਡ ਬਿਊਰੋ ਤੋਂ ਉਹਦਾ ਕਲੀਨ ਚਿੱਟ ਦਾ ਇੱਕ ਸਰਟੀਫਿਕੇਟ ਹੁੰਦਾ। ਅਤੇ ਉਹਦੀ ਮਨਿਆਦ ਮੇਰਾ ਖਿਆਲ ਇੰਡੀਆ ਦੇ ਵਿੱਚ ਸ਼ਾਇਦ 3 ਸਾਲ ਜਾਂ 5 ਸਾਲ ਹੁੰਦੀ ਹੈ ਕਿ 5 ਸਾਲ ਵੈਲਿਡ ਹੁੰਦਾ। ਅਤੇ ਉਹ ਬੱਚਿਆਂ ਦੇ ਨਾਲ ਜਿਹੜੇ ਛੋਟੇ ਬੱਚੇ ਨੇ, ਸਪੈਸ਼ਲ ਨੀਡਸ ਬੱਚੇ ਨੇ, ਅਤੇ ਉਹਨਾਂ ਦੇ ਨਾਲ ਕੰਮ ਕਰਨ ਵਾਸਤੇ ਉਹ ਜ਼ਰੂਰੀ ਹੁੰਦਾ। ਅਤੇ ਮੈਂ ਸਾਡੀ ਜਿਹੜੀ ਬੀਬੀ ਨੈਨਸੀ ਘੁੰਮਣ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਲਾਈਵ ਹੋ ਕੇ ਗੱਲ ਅਤੇ ਆਪਣੀ ਚੈਰਿਟੀ ਦੀ ਗੱਲ ਕਰਦੇ ਹੈ, ਅਤੇ ਇਹ ਵੀ ਦੱਸਣ ਉਹ ਕਿ ਉਹਨਾਂ ਕੋਲ ਇਹ ਜਿਹੜਾ ਸਰਟੀਫਿਕੇਟ ਹੈ ਇਹ ਹੈਗਾ ਕਿ ਉਹ ਬੱਚਿਆਂ ਨੂੰ ਲੈ ਕੇ ਪੰਜਾਬ 'ਚ ਹੀ ਨਹੀਂ, ਡਿਸਟ੍ਰਿਕਟ 'ਚ ਹੀ ਨਹੀਂ, ਸਗੋਂ ਆਊਟ ਆਫ ਸਟੇਟ ਵੀ ਜਾਂਦੇ ਆ, ਬੱਚਿਆਂ ਨੂੰ ਪਰਫੋਰਮ ਕਰਾਉਂਦੇ ਆ ਉਹ। ਇਹ 'ਚ ਕੋਈ ਮਾੜੀ ਗੱਲ ਨਹੀਂ, ਪਰ ਇਹਦੀ ਰਿਸਪੋਂਸੀਬਿਲਟੀ ਇੰਨੀ ਜ਼ਿਆਦਾ ਹੁੰਦੀ ਹੈ ਜਦੋਂ ਸਪੈਸ਼ਲ ਨੀਡਸ ਬੱਚਿਆਂ ਨੂੰ ਲੈ ਕੇ ਜਾਣਾ ਪੈਂਦਾ। ਤਾਂ ਜਿਹੜੀ ਇੰਸਟੀਟਿਊਸ਼ਨ 'ਚ ਉਹ ਕੰਮ ਕਰਦੇ ਆ, ਕੀ ਉਹ ਇੰਸਟੀਟਿਊਸ਼ਨ ਕਿਸੇ ਆਮ ਬੰਦੇ ਨੂੰ ਉਸ ਇੰਸਟੀਟਿਊਸ਼ਨ ਦੇ ਹੋਸਟਲ ਦੇ ਵਿੱਚੋਂ ਬੱਚੇ ਲਿਜਾ ਕੇ ਬਾਹਰ ਪਰਫੋਰਮ ਕਰਨ ਦੀ ਇਜਾਜ਼ਤ ਦੇ ਸਕਦੀ ਹੈ? ਇਹ ਵਿਸ਼ਾ ਬਹੁਤ ਸੀਰੀਅਸ ਹੈ ਅਤੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕਿਉਂਕਿ ਜਿਹੜੇ ਸਪੈਸ਼ਲ ਨੀਡਸ ਬੱਚੇ ਹੁੰਦੇ ਨੇ ਨਾ ਤਾਂ ਉਹ ਸੁਣ ਸਕਦੇ ਆ, ਨਾ ਦੇਖ ਸਕਦੇ ਆ, ਨਾ ਬੋਲ ਸਕਦੇ ਆ, ਕਿਸੇ ਨੂੰ ਕੋਈ ਪ੍ਰੋਬਲਮ, ਕਿਸੇ ਨੂੰ ਕੋਈ ਪ੍ਰੋਬਲਮ। ਅਤੇ ਇੱਕ ਸਰਕਾਰੀ ਨੌਕਰੀ ਨਹੀਂ, ਪੰਜਾਬੀ ਯੂਨੀਵਰਸਿਟੀ ਦੀ ਕਾਪੀ ਕਲਰਕ ਕੁੜੀ ਜਿਹੜੀ ਕਹਿੰਦੀ ਹੈ ਮੈਂ ਐਨਜੀਓ ਚਲਾਉਂਦੀ ਹਾਂ, ਉਹਦੀ ਕੋਈ ਇੰਸਟੀਟਿਊਸ਼ਨ ਨਹੀਂ ਸਪੈਸ਼ਲ ਨੀਡਸ ਬੱਚਿਆਂ ਦੀ। ਉਹ ਬਾਹਰਲੀਆਂ ਔਰਗੇਨਾਈਜੇਸ਼ਨ ਤੋਂ, ਬਾਹਰਲੇ ਸਕੂਲ ਤੋਂ ਸਪੈਸ਼ਲ ਨੀਡਸ ਵਾਲੇ ਬੱਚੇ ਲਿਆ ਕੇ ਉਹਨਾਂ ਦੇ ਫੰਕਸ਼ਨ ਕਰਾ ਕੇ ਜਿਹੜਾ ਫੰਡ ਇਕੱਠਾ ਕਰਦੀ ਹੈ ਉਹ ਕਿਹੜੇ ਖਾਤੇ 'ਚ ਜਾਂਦਾ? ਮੈਨੂੰ ਦੱਸਣ ਦੀ ਕੋਸ਼ਿਸ਼ ਕਰਨਾ ਪਲੀਜ਼, ਜਿਹੜਾ ਵੀ ਤੁਹਾਡੇ 'ਚੋਂ ਦੱਸ ਸਕਦਾ ਹੋਵੇ ਇਸ ਗਰੁੱਪ ਨਾਲ ਜਾਂ ਇਸ ਲੇਡੀ ਨਾਲ ਜਾਂ SP ਉਬਰਾਏ ਸਾਹਿਬ ਨਾਲ ਕਨੈਕਟਡ ਹੋਵੇ ਕਿ ਉਹ ਫੰਡ ਸਰਬੱਤ ਦੇ ਭਲੇ ਦੇ ਵਿੱਚ ਜਾਂਦਾ, ਅਤੇ ਜਿਹੜਾ ਫੋਰਨ ਫੰਡ ਹੈ ਤੁਸੀਂ ਫੋਰਨ ਕਰੰਸੀ ਜਿਹੜੀ ਹੈ ਉਹ ਸਬਮਿਟ ਕਰਦੇ ਹੋ ਉੱਥੋਂ ਇਕੱਠੀ ਹੋਈ, ਤਾਂ ਉਹ ਤੁਸੀਂ ਕੈਸ਼ ਦੇ ਵਿੱਚ ਫੜਦੇ ਹੋ, ਆਪਣੇ ਪਰਸਨਲ ਅਕਾਊਂਟ ਦੇ ਵਿੱਚ ਲੈਂਦੇ ਹੋ। ਜੇ ਪਰਸਨਲ ਅਕਾਊਂਟ 'ਚ ਲੈਂਦੇ ਹੋ ਤੁਸੀਂ ਉਹ ਇਲੀਗਲ ਹੈ, ਜੇ ਤੁਸੀਂ ਕੈਸ਼ ਕਰੰਸੀ ਇਕੱਠੀ ਕਰਕੇ ਲੈਣੇ ਆਉਂਦੇ ਹੋ ਉਹ ਵੀ ਗੈਰ ਕਾਨੂੰਨੀ ਹੈ। ਅਤੇ ਇਹ ਵੀ ਵਿਸ਼ਾ ਇਨਵੈਸਟੀਗੇਸ਼ਨ ਦਾ, ਅਤੇ ਮੈਂ ਕੱਲ੍ਹ ਪਰਸੋਂ ਦਾ ਉਹਨਾਂ ਨੂੰ ਫੋਲੋ ਕਰਕੇ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਅਤੇ ਉਹ ਵਾਰ ਵਾਰ ਇਹੀ ਕਹਿ ਰਹੇ ਆ ਕਿ COVID-19 ਨੇ ਸਾਨੂੰ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਪਾ ਦਿੱਤਾ। ਹੁਣ ਉਹਨੇ ਕੀ ਕੀਤਾ ਕਿ ਜਿਹੜੇ ਲੈਸੇਬਲ ਪੀਪਲ ਸੀਗੇ, ਸਪੈਸ਼ਲ ਨੀਡਸ ਵਾਲੇ ਬੱਚੇ ਸੀਗੇ ਜਿਹੜੇ, ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਆਪਣੇ ਪੇਜਾਂ 'ਤੇ ਪਾਉਣੀਆਂ ਸ਼ੁਰੂ ਕਰ ਦੀਆਂ, ਜਿਸ ਕਰਕੇ ਮੈਂ ਅੱਜ ਇਹ ਤੁਹਾਨੂੰ ਅਵੇਅਰ ਕਰਨ ਵਾਸਤੇ ਆਇਆ। ਇਸ ਲੜਕੀ ਜਿਹੜੀ ਨੈਨਸੀ ਘੁੰਮਣ ਹੈ ਇਹ ਪੰਜਾਬੀ ਯੂਨੀਵਰਸਿਟੀ ਦੀ ਪਰਮਾਨੈਂਟ ਇੰਪਲੋਏ ਹੈ। ਇਹ ਕਹਿੰਦੀ ਹੈ ਕਿ ਮੈਂ ਐਨਜੀਓ ਚਲਾਉਂਦੀ ਹਾਂ, ਇੱਕ ਨਹੀਂ ਚਲਾਉਂਦੀ, ਇਹ 3-3, 4-4 ਦੇ ਨਾਂ ਲੈ ਜਾਂਦੀ ਹੈ। ਉਹਦੀ ਵੀਡੀਓ ਜਿਹੜੀ ਹੈ ਮੈਂ ਕਮੈਂਟਾਂ ਦੇ ਵਿੱਚ ਪਾ ਵੀ ਦਊਂਗਾ, ਤੁਸੀਂ ਦੇਖ ਲੈਣਾ ਕਿ ਉਹ ਕੀ ਕਹਿੰਦੀ ਹੈ ਕਿ ਗੱਲ ਦੇ ਵਿੱਚ ਉਹ SP ਉਬਰਾਏ ਸਾਹਿਬ ਦਾ ਨਾਮ ਲੈਂਦੀ ਹੈ। ਅਤੇ ਮੈਂ SP ਉਬਰਾਏ ਸਾਹਿਬ ਨੂੰ ਬੇਨਤੀ ਕਰੂੰਗਾ, ਇਸ ਲੇਡੀ ਨਾਲ ਉਬਰਾਏ ਸਾਹਿਬ ਤੁਹਾਡੇ ਜਿਹੜੇ ਸੰਬੰਧ ਨੇ ਉਹ ਪਬਲਿਕ ਨੂੰ ਦੱਸੋ ਕਿ ਜਿਹੜੀ ਇਹ ਹਰ ਐਨਜੀਓ ਦੇ ਫੰਕਸ਼ਨ ਦੇ ਵਿੱਚ ਤੁਹਾਨੂੰ ਬੁਲਾਉਂਦੀ ਹੈ,
हर यूनिवर्सिटी पंजाबी यूनिवर्सिटी के जो फंक्शन होंदा उहदे विच तुसी गैसट होंदे हो ते हर वैसे फंक्शन दे विच वी तुसी शमूलीयत दिंदे हो भावें उह पटियाले दे किसी होटल दे विच होवे ते भावें किते होर होवे। इहदे नाल तुहाडे जिहड़े ने उह NGO दे रिश्ते ने इहदे नाल किहड़े रिश्ते ने उह प्लीज़ किरपा करके तुसी हाईलाइट जरूर करने। ते दूजी खदसा इह है कि इह लेडी दा जिन्ना रहण सहण ते जिन्ना इहदा लग्जरी लाइफ स्टाइल गड्डियां इहदे कपड़े पाउण दा तरीका इहदा होर सारा बोलण तों जदों मैं वीडियो पाऊंगा तुहानूं पता लग जाणा ते इहदा तरीका इह दसदा है कि इहनूं महीने दी इनकम लखां रुपए चाहीदी है पर जिहड़ा कॉपी क्लर्क हुंदा है जी उहदी तां 30,000-35,000 पर मंथ तों तनखाह ज़्यादा नहीं हुंदी। घर दे बिल भरने राशन पानी लैके आउणा बहुत औखा आ। फिर मिसिज पंजाबन वर्ल्ड पंजाबन दुबई दे विच दो बार जे ओबराय साहब नहीं लैके गए तो स्पष्टीकरण देन जे लैके गए तो कौन लैके गया परमिट कौन कराया ते जिहड़े उत्थों पैसे कट्ठे होए मैंबरशिप दे जिन्हां जिन्हां लेडीज़ ने इहनां नूं पैसे दित्ते उह किहड़े खाते दे विच पाए कंपीटीशन दे विच खर्चा होया होगा प्रॉफिट होया होगा उहदी ट्रांसपेरेंसी कित्थे है। जे तुसीं NGO चलाउंदे हो तां इह लोकां दे पैसे नाल चलदी है ते लोकां नूं इहदा हक वी हैगा कि उह इहदे उत्ते तुहाडे तों सवाल पुछ सकण ते उह कित्थे चलदे आ। ते फिर पिछे जे जदों 6-7 महीने पहला वर्ल्ड मिस पंजाबन कोजी नूर इन्हां दा एक पेज चलदा ते उस संस्था बना के इन्हां ने एडवरटाइज़ कीता। एडवरटाइज़ करके इन्हां ने चैनल पंजाब दे थ्रू जिन्हां दा मालक जिहड़ा आ उह मेरा फ्रेंड ही है ते इस करके मैं कोई ट्रबल नहीं इन्हां नूं पाई हैगी ते जसवीर सिंह डेरेवाल ते उन्हां ने उन्हां दे नाल मिल के इन्हां ने इत्थे फंक्शन कराया UK दे विच मिसिज वर्ल्ड पंजाबन दे बैनर दे थले ते उहदे नाल काफ़ी सारे लोग लए काफ़ी स्पोंसर लए काफ़ी इन्हां नूं पैसा आया होना। ते मैं मेरा सवाल इत्थे ए है कि की नैन्सी घुम्मण जी तुहानूं ए पता है कि जदों UK च आ के कोई कम करना होवे कोई फंक्शन करना होवे कोई शो करना होवे जां फिर कोई म्यूजिक बनाउणा होवे वीडियो बनाउणा होवे फिल्म बनाउणी होवे उहदे वास्ते विजिटर वीज़ा नहीं चाहीदा? विजिटर वीजे वाला बंदा घूम फिर सकता है ते कोई व्यापार जां कोई कम नहीं कर सकता। जे तुसी कम करके गए हो तां गैर कानूनी कम करके गए हो ते तुसी उहदे विच चीफ सीगे तुसी उहदे विच जज सीगे तुसी उहदे विच पैसा कलैक्शन करन दे विच मूहरे सीगे। ते मैं जदों जसवीर सिंह नूं डेरेवाल नूं जिहड़े चैनल पंजाब दे मालक ने उन्हां नूं लाया उह कहिंदा कि मेरे नाल कोई संबंध नहीं मेरी तां ताणी उन्हां नाल बिगड़ गई है मेरे नाल तां उन्हां ने धोखा कीता ते तुसी आप ही उन्हां नूं पुछ लो। ते मैं नैन्सी घुम्मण जी तुहानूं इह वीडियो दे राहीं इह पुछणा चाहुंदा कि जदों तुसी UK आ के मैंबरां नूं इकट्ठे कीता उन्हां तों एंट्री फीस लई इह शो करवाया इहदे विचों रेनबो दे नां ते पैसे कलैक्ट होए उह किहड़े खाते दे विच पा के लैके गए ते तुसी इह शो कराया की तुहाडे कोल UK दा विजिटर वीज़ा सी जां फिर तुहाडे कोल परमिट सी? जे तुहाडे कोल वर्क परमिट सी ਤਾਂ ਉਹ ਕਿਸਨੇ ਦਵਾਇਆ ਕਿਸ ਬੇਸ 'ਤੇ ਤੁਸੀਂ ਲੈ ਕੇ ਆਏ ਸੀ? ਮੈਂ ਦੁਬਾਰਾ ਫਿਰ ਰਿਪੀਟ ਕਰ ਦੇਵਾਂ ਗੱਲ ਇਹ ਕਿ UK ਦੇ ਵਿੱਚ ਜੇ ਆ ਕੇ ਕੰਮ ਕਰਨਾ ਹੋਵੇ ਭਾਵੇਂ ਰਾਗੀ ਨੇ ਜਾਂ ਢਾਡੀ ਨੇ ਕਿਸੇ ਨੇ ਆਪਣੇ ਗੁਰਦੁਆਰੇ 'ਚ ਪ੍ਰੋਗਰਾਮ ਕਰਨ ਉਹ ਵਿਜ਼ਿਟਰ ਵੀਜ਼ੇ 'ਤੇ ਆ ਕੇ ਨਹੀਂ ਕਰ ਸਕਦੇ। ਜਿਸ ਸਿੰਗਰ ਨੇ ਆ ਕੇ ਸ਼ੋਅ ਕਰਨੇ ਹੋਣ ਉਹ ਵਿਜ਼ਿਟਰ ਵੀਜ਼ੇ 'ਤੇ ਆ ਕੇ ਸਟੇਜ 'ਤੇ ਨਹੀਂ ਚੜ੍ਹ ਸਕਦਾ। ਜਿਸ ਵੀ ਬੰਦੇ ਨੇ ਕੋਈ ਵੀ ਕੰਮ ਕੋਈ ਫੰਕਸ਼ਨ ਕਰਨਾ ਹੋਵੇ ਕੁਛ ਵੀ ਕਰਨਾ ਹੋਵੇ ਉਹਨੂੰ ਵਰਕ ਪਰਮਿਟ ਲੈ ਕੇ ਆਉਣਾ ਪੈਂਦਾ ਅਤੇ ਵਰਕ ਪਰਮਿਟ ਇੰਨਾ ਈਜ਼ੀ ਨਹੀਂ ਕਿ ਤੁਹਾਨੂੰ ਕੋਈ ਵੀ ਬੰਦਾ ਲੈ ਕੇ ਆ ਜਾਵੇ। ਮੇਰੇ ਵਰਗਾ ਬੰਦਾ ਤੁਹਾਨੂੰ UK ਆਉਣ ਵਾਸਤੇ ਸਪੌਂਸਰ ਕਰ ਸਕਦਾ ਹੈ ਕਿ ਇਹ ਬੰਦਾ ਮੇਰੇ ਕੋਲ ਆ ਰਿਹਾ ਘੁੰਮਣ ਫਿਰਨ ਵਾਸਤੇ ਆ ਰਿਹਾ, ਪਰ ਮੈਂ ਉਹਨੂੰ ਇਹ ਇਜਾਜ਼ਤ ਨਹੀਂ ਦੇ ਸਕਦਾ ਜਿਹੜਾ ਬੰਦਾ ਮੇਰੀ ਸਪੌਂਸਰਸ਼ਿਪ 'ਤੇ UK ਦੇ ਵਿੱਚ ਆਇਆ ਕਿ ਉਹ ਕੰਮ ਕਰੇ, ਕਿਉਂਕਿ ਕੰਮ ਕਰਨ ਦੇ ਵਿੱਚ ਮੈਂ ਵੀ ਦੋਸ਼ੀ ਹਾਂ ਅਤੇ ਉਹ ਬੰਦਾ ਵੀ ਦੋਸ਼ੀ ਹੈ। ਇਸ ਕਰਕੇ ਜਿਹੜੇ ਨੈਨਸੀ ਘੁੰਮਣ ਜੀ ਤੁਸੀਂ ਇੱਥੇ ਆ ਕੇ ਕੰਪੀਟੀਸ਼ਨ ਕਰਾ ਕੇ ਪੈਸੇ ਇਕੱਠੇ ਕਰਕੇ ਗਏ ਅਤੇ ਤੁਹਾਡੀ NGO ਦੇ ਡਿਟੇਲ ਜਿਹੜੇ ਹੈ ਉਹ ਉੱਥੇ ਪਾ ਦਿਓ, ਤੁਹਾਡੀ ਰਜਿਸਟ੍ਰੇਸ਼ਨ ਅਤੇ ਤੁਹਾਡੇ 7 ਜਾਂ ਉਹ ਤੋਂ ਵੱਧ ਮੈਂਬਰ ਕਿਹੜੇ ਕਿਹੜੇ ਨੇ, ਜਾਂ ਫਿਰ ਇਹ ਧੰਦਾ ਜਿਹੜਾ ਆ ਤੁਹਾਨੂੰ ਬੰਦ ਕਰਨਾ ਚਾਹੀਦਾ,
ਧੰਦੇ ਦੇ ਨਾਮ ਤੇ ਕਿ ਇਹ ਜਿਹੜਾ NGO ਹੈ ਇਹ ਅੱਜ ਕੱਲ੍ਹ ਬਹੁਤ ਵੱਡਾ ਧੰਦਾ ਬਣ ਚੁੱਕਿਆ ਕਿਉਂਕਿ ਇਮੋਸ਼ਨਲੀ ਲੋਕ ਬੱਚਿਆਂ ਕਰਕੇ ਜਾਂ ਹੋਰ ਭਲਾਈ ਦੇ ਕਾਰਜਾਂ ਕਰਕੇ ਨਾਲ ਜੁੜ ਲੈਂਦੇ ਨੇ, ਇਮੋਸ਼ਨਲ ਹੋ ਕੇ ਤੁਹਾਨੂੰ ਤਿਲ ਫੁੱਲ ਭੇਟਾ ਕਰ ਦਿੰਦੇ ਨੇ, ਪਰ ਤੁਸੀਂ ਉਹਨੂੰ ਆਪਣੀ ਲਗਜ਼ਰੀ ਲਾਈਫ 'ਤੇ ਆਪਣੀਆਂ ਗੱਡੀਆਂ ਆਪਣੇ ਹੋਰ ਲਗਜ਼ਰੀ ਜਿਹੜੇ ਹੈ ਧੰਦੇ ਜਿਹੜੇ ਤੁਹਾਡੇ ਚੱਲਦੇ ਨੇ ਉਹਦੇ ਨਾਲ ਲੋਕਾਂ ਨੂੰ ਜੋੜ ਕੇ ਤੁਸੀਂ ਉਹਨੂੰ ਮਿਸਲੀਡ ਕਰਦੇ ਹੋ ਅਤੇ ਇਹ ਕੰਮ ਜਿਹੜਾ ਇਹ ਬਿਲਕੁਲ ਬਿਲਕੁਲ ਗਲਤ ਹੈ ਅਤੇ ਇਹ ਤੁਹਾਨੂੰ ਜੇ ਤੁਸੀਂ ਕਰਦੇ ਹੋ ਇਹ ਬੰਦ ਕਰਨਾ ਚਾਹੀਦਾ। ਜਿਹੜੀ ਵੀ ਗੱਲ ਮੈਂ ਕਹਿ ਰਿਹਾ ਇੱਥੇ ਜੇ ਮੈਂ ਗਲਤ ਹਾਂ ਤਾਂ ਮੈਂ ਤੁਹਾਡੇ ਤੋਂ ਮਾਫ਼ੀ ਮੰਗ ਲੂੰਗਾ। ਤੁਹਾਡੇ ਪਰਸਨਲ ਕਰੈਕਟਰ ਬਾਰੇ ਮੈਨੂੰ ਕਾਫ਼ੀ ਕੁਛ ਪਤਾ ਹੈ ਪਰ ਮੈਂ ਅੱਜ ਨਸਰ ਨਹੀਂ ਕਰਦਾ ਅਤੇ ਮੈਂ ਗੌਰਮੈਂਟ ਦੇ ਖਾਤੇ ਦੇ ਵਿੱਚੋਂ ਜਿਹੜੇ 14-15 ਪੇਜ ਤੁਸੀਂ ਕਿੰਨੀਆਂ FIR ਆਪਣੇ ਤਿੰਨੇ ਹਸਬੈਂਡ 'ਤੇ ਕਰਾਈਆਂ, ਕਿੰਨੇ ਕਿੰਨੇ ਪੈਸੇ ਲੈ ਕੇ ਉਹਨਾਂ ਨਾਲ ਫੈਸਲਾ ਕੀਤਾ, ਇਹ ਸਾਰੇ ਮੇਰੇ ਕੋਲ ਇਕੱਲੇ ਇਕੱਲੇ ਥਾਣੇ ਦੇ ਡਿਟੇਲ ਨੇ। ਮੈਂ ਪੁਲਿਸ ਸਟੇਸ਼ਨ 'ਚੋਂ ਕੁਤਵਾਲੀ 'ਚੋਂ ਵੀ ਕਾਗਜ਼ ਜਿਹੜੇ ਅੱਜ ਮੇਰੇ ਕੋਲ ਪਹੁੰਚੇ ਹੈ ਅਤੇ ਬਾਕੀ ਵੀ ਪੁਲਿਸ ਸਟੇਸ਼ਨਾਂ ਦੇ ਮੇਰੇ ਕੋਲ ਹੈਗੇ ਆ ਅਤੇ ਕਿਸ ਤਰ੍ਹਾਂ ਕਰਕੇ, ਕਿਉਂਕਿ ਤੁਹਾਡੇ ਵਰਗੇ ਜਿਹੜੇ ਕਰੈਕਟਰ ਦੇ ਬੰਦੇ ਆ ਉਹਨਾਂ ਨੂੰ ਤਾਂ NGO ਦਾ ਲਾਇਸੈਂਸ ਮਿਲ ਨਹੀਂ ਸਕਦਾ। ਸੋ NGO ਦਾ ਜਿਹੜਾ ਢੰਡੋਰਾ ਪਿੱਟਣਾ, ਤੁਸੀਂ ਇੰਪਲਾਈ ਹੈਗੇ ਹੋ, ਆਪਣੇ ਖਰਚੇ ਘਟਾਓ ਅਤੇ ਆਪਣੀ ਤਨਖਾਹ ਦੇ ਵਿੱਚ ਗੁਜ਼ਾਰਾ ਕਰੋ। ਜੇ ਤੁਸੀਂ ਬਿਜ਼ਨਸ ਕਰਨਾ ਤਾਂ ਖੁੱਲ੍ਹ ਕੇ ਕਰੋ, ਬਾਕੀ ਵੀ ਬਿਜ਼ਨਸ ਕਰਦੇ ਆ, ਕਿਸੇ ਦੇ ਸਟੋਰ ਨੇ, ਅੰਬਾਨੀ ਅਡਾਨੀ ਵੀ ਬਿਜ਼ਨਸ ਕਰਦੇ ਆ, ਉਹ ਕੋਈ ਚੈਰਿਟੀ ਚਲਾ ਕੇ ਪੈਸੇ ਨਹੀਂ ਇਕੱਠੇ ਕਰਦੇ। ਸੋ ਜਿਹੜਾ ਚੈਰਿਟੀ ਚਲਾ ਕੇ ਜਾਂ NGO ਚਲਾ ਕੇ ਜਾਂ NGO ਦਾ ਨਾਮ ਵਰਤ ਕੇ ਪੈਸਾ ਇਕੱਠਾ ਕਰਕੇ ਲੋਕਾਂ ਨੂੰ ਮਿਸਲੀਡ ਕਰਨਾ ਅਤੇ ਉਹ ਸਾਰੇ NGO ਜਾਂ ਸਮਾਜ ਸੇਵੀਆਂ ਨੂੰ ਇਹ ਕੰਨ ਹੋ ਜਾਣੇ ਚਾਹੀਦੇ ਆ ਕਿ ਇਹ ਬਹੁਤ ਜ਼ਿਆਦਾ ਰੌਲਾ ਇਸ ਸਕੰਜੇ 'ਚ। ਹੁਣ ਤੁਸੀਂ ਆਪਣੇ ਆਪ ਨੂੰ ਪਹਿਲਾਂ ਕੋਸ਼ਿਸ਼ ਕਰੋ ਕਿ ਤੁਸੀਂ ਇਹਦੇ ਵਿੱਚ ਨਾ ਫਸੋ, ਕਿਉਂਕਿ ਇਹ ਜਾਲ ਬਹੁਤ ਡੂੰਘਾ ਹੁੰਦਾ ਜਾ ਰਿਹਾ। ਅਤੇ ਜਿਹੜੇ ਪਰਲ ਵਾਲੇ ਭੰਗੂ ਸਾਹਿਬ ਸੀਗੇ ਉਹਨਾਂ ਦੇ ਫੈਮਿਲੀ ਨਾਲ ਵੀ ਮੇਰੀ ਗੱਲ ਹੋਈ, ਕਿਤੇ ਕੱਲ੍ਹ ਨੂੰ ਜਿਹੜੀ ਹੈ ਮੇਰੀ ਉਹਨਾਂ ਨਾਲ ਵੀ ਮੀਟਿੰਗ ਲੈ ਕੇ ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਜਿੰਨੇ ਵੀ ਪੁਰਾਣੇ ਪਰਦੇ ਨੇ ਉਹ ਹੌਲੀ ਹੌਲੀ ਮੈਂ ਸਾਰੇ ਚੱਕਣ ਦੀ ਕੋਸ਼ਿਸ਼ ਕਰੂੰਗਾ। ਮੇਰੇ ਰਸਤੇ ਦੇ ਵਿੱਚ ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਨੇ, ਬਹੁਤ ਸਾਰੀਆਂ ਧਮਕੀਆਂ ਆ ਰਹੀਆਂ ਨੇ, ਬਹੁਤ ਸਾਰੀਆਂ ਗਾਲਾਂ ਕੱਢੀਆਂ ਜਾ ਰਹੀਆਂ ਨੇ। ਇਕੱਲੇ ਇਕੱਲੇ ਬੰਦੇ ਦਾ ਜਿਹੜਾ ਫੋਨ ਹੈ ਉਹ ਨੋਟ ਕੀਤਾ ਹੋਇਆ ਅਤੇ ਉਹ ਟਾਈਪ ਵੀ ਕਰਦਾ ਹਾਂ ਮੈਂ ਸਾਰੀਆਂ ਚੀਜ਼ਾਂ, ਜਦੋਂ ਲੋੜ ਪਈ ਮੈਨੂੰ ਸਬੂਤ ਲਿਆ ਕੇ ਤੁਹਾਡੇ ਸਾਹਮਣੇ ਰੱਖ ਦੂੰਗਾ। ਪਰ ਜਿਹੜੀਆਂ ਗਿੱਦੜ ਚਿੱਠੀਆਂ, ਗਿੱਦੜ ਧਮਕੀਆਂ, ਜਾਂ ਤੁਸੀਂ ਇਸ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਹੋ ਅਤੇ ਇਹ ਬਿਲਕੁਲ ਬੰਦ ਨਹੀਂ ਹੋਣ ਲੱਗੀ, ਕਿਉਂਕਿ ਮੇਰਾ ਨਾਮ ਭਾਵੇਂ ਭਗਤ ਸਿੰਘ ਸੰਧੂ ਨਹੀਂ ਹੈਗਾ ਪਰ ਮੇਰੇ ਨਾਂ ਦੇ ਪਿੱਛੇ ਸੰਧੂ ਜ਼ਰੂਰ ਲੱਗਦਾ ਹੈ। ਮਾੜੀ ਮੋਟੀ ਚੰਗਿਆੜੀ ਉਹਨਾਂ ਵਾਲੀ ਹੈਗੀ ਹੈ, ਨਾਲੇ ਬਹੁਤੇ ਕਾਰਜ ਜਿਹੜੇ ਜ਼ਿੰਦਗੀ ਦੇ ਸੀ ਉਹ ਅਸੀਂ ਪੂਰੇ ਕਰ ਲਏ ਹੈ। ਹੁਣ ਅਸੀਂ ਲੋਕ ਆਵਾਜ਼ ਬਣ ਕੇ ਤੁਹਾਡੇ ਹਿੱਕ ਦੇ ਉੱਤੇ ਨੱਚਾਂਗੇ, ਚਾਹੇ ਤੁਸੀਂ ਵੱਡੇ ਹੋ ਚਾਹੇ ਤੁਸੀਂ ਛੋਟੇ ਹੋ, ਅਤੇ ਜਾਨ ਸਾਡੀ ਜਾਂਦੀ ਹੈ ਜਾਵੇ, ਕਿਉਂਕਿ ਕਿਸੇ ਨੇ ਸਾਡੇ ਮਗਰੋਂ ਸਾਡੇ ਪਿੱਛੋਂ ਵੀ ਉੱਠ ਜਾਣਾ, ਬਦਲਾ ਲੈ ਲੈਣਾ, ਜਿਵੇਂ ਭਗਤ ਸਿੰਘ ਉਹਨਾਂ ਨੂੰ ਫਾਂਸੀ ਲੱਗੀ ਸੀ ਅਤੇ ਆਜ਼ਾਦੀ ਤੋਂ ਉਦੋਂ ਬਾਅਦ ਹੀ ਮਿਲੀ ਹੈ ਨਾ, ਪਹਿਲਾਂ ਤਾਂ ਨਹੀਂ ਮਿਲੀ, ਪਰ ਉਹ ਪ੍ਰਸ਼ਾਂਤ ਭੂਸ਼ਣ ਵਾਂਗੂ ਦਬਕਾਏ ਹੋਏ, ਧਮਕਾਏ ਹੋਏ ਕਿ ਤੁਹਾਨੂੰ ਸਜ਼ਾ ਹੋ ਜੂਗੀ, ਅਤੇ ਉਹਦੇ ਕਰਕੇ ਮਾਫ਼ੀ ਤਾਂ ਨਹੀਂ ਨਾ ਉਹਨਾਂ ਨੇ ਮੰਗੀ। ਜੇ ਮਾਫ਼ੀ ਮੰਗ ਲੈਂਦੇ ਹੋ ਸਕਦਾ ਉਹਨਾਂ ਦੀ ਫਾਂਸੀ ਜਿਹੜੀ ਆ ਉਮਰ ਕੈਦ ਦੇ ਵਿੱਚ ਤਬਦੀਲ ਹੋ ਜਾਂਦੀ, ਪਰ ਫਿਰ ਉਹ ਕੀ ਕਰ ਦਿੰਦੇ? ਜਿਹੜਾ ਲੋਕਾਂ ਦਾ ਹਜ਼ੂਮ ਉਹਨਾਂ ਨੂੰ ਅੱਜ ਇੰਨਾ ਪਿਆਰ ਕਰਦਾ ਹੈ, ਹਰ ਇੱਕ ਬੰਦੇ ਦੇ ਵਿੱਚ ਜ਼ਹਿਨ ਦੇ ਵਿੱਚ ਉਹ ਜਿਉਂਦੇ ਨੇ, ਦਿਲ ਦੇ ਵਿੱਚ ਉਹਨਾਂ ਲਈ ਪਿਆਰ ਹੈ, ਫਿਰ ਸ਼ਾਇਦ ਉਹ ਨਾ ਹੁੰਦਾ। ਸੋ ਇਸ ਕਰਕੇ ਅਸੀਂ ਉਸ ਮੁੱਦੇ 'ਤੇ ਅੜ ਕੇ ਖੜ੍ਹੇ ਹਾਂ, ਜਿੰਨੇ ਕੇਸ ਕਰਨੇ ਹੈ ਉਨੇ ਤੁਸੀਂ ਕੇਸ ਕਰ ਲਓ, ਜਿੰਨੀਆਂ ਸਜ਼ਾਵਾਂ ਦਵਾਉਣੀਆਂ, ਕਿਉਂਕਿ ਤੁਹਾਡੇ ਬਹੁਤ ਬਹੁਤ ਵੱਡੇ ਵੱਡੇ ਬੰਦਿਆਂ ਨਾਲ, IGਾਂ ਨਾਲ, ਜੱਜਾਂ ਨਾਲ। ਇੱਕ ਬੰਦਾ ਫੋਨ ਕਰਦਾ ਕਹਿੰਦਾ ਮੇਰੀ ਕੁੜੀ ਜੱਜ ਆ, ਕਹਿੰਦਾ ਮੈਂ ਤੈਨੂੰ ਠੋਕ ਦੂੰਗਾ। ਉਹ ਪੁੱਤਰਾ ਤੂੰ ਭੁਲੇਖੇ ਦੇ ਵਿੱਚ ਹੋਣਾ। ਅਤੇ ਇਹ ਜਿਹੜੀਆਂ ਧਮਕੀਆਂ ਹੈ ਨਾ ਕਿ ਮੇਰੀ ਕੁੜੀ ਜੱਜ ਆ, ਮੈਂ ਆਹ ਕਰਾ ਦੂੰ, ਮੈਂ ਉਹ ਕਰਾ ਦੂੰ, ਸਾਡੇ ਚਿੱਚੜ ਲੱਗੇ ਹੋਏ ਨੇ ਇਹਨਾਂ ਇਹੋ ਜਿਹੇ ਘਨੌਣੇ ਅਤੇ ਘਟੀਆ ਕਿਸਮ ਦੇ ਫੈਸਲੇ ਦੇਣ ਵਾਲੇ ਇਹੋ ਜਿਹੇ ਲੁੱਚੇ ਬੰਦਿਆਂ ਦੇ, ਅਤੇ ਅਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਨ ਵਾਲੇ, ਅਤੇ ਇਹ ਜਿਹੜੀਆਂ ਧਮਕੀਆਂ ਕਿਸੇ ਹੋਰ ਨੂੰ ਦੇਈਂ, ਅਤੇ ਤੇਰੀ ਮੈਂ ਵੀਡੀਓ ਜਿਹੜੀ ਹੈ ਉਹ ਜਿਹੜੇ ਮੁੰਡੇ ਨਾਲ ਤੂੰ ਵੀਡੀਓ ਅਤੇ ਗੱਲਬਾਤ ਕੀਤੀ, ਵੀਡੀਓ ਲਹਾਉਣ ਦੀ ਗੱਲ ਕੀਤੀ, ਉਹ ਲਾਉਣੀ ਨਹੀਂ, ਹੁਣ ਤਿੰਨ ਹੋਰ ਚੜ੍ਹਨੀ ਆ, ਅਤੇ ਤੂੰ ਤਕੜਾ ਹੋ ਕੇ ਆਪਣੀ ਕੁੜੀ ਨੂੰ ਕਹੀਂ ਕਿ ਜਿਹੜੀ ਸਜ਼ਾ ਦਵਾਉਣੀ ਹੈ ਨਾ ਛੋਟੇ ਮੋਟੇ ਬੰਦਿਆਂ ਨੂੰ ਨਾ ਫੜ, ਤੁਸੀਂ ਫੜੋ ਮੇਜਰ ਸਿੰਘ ਸੰਧੂ ਨੂੰ, ਅਤੇ ਮੈਂ ਪੰਜਾਬ ਵੀ ਆਉਣਾ, ਤੁਹਾਨੂੰ ਦੱਸ ਕੇ ਆਊਂਗਾ। ਜੇ ਤੁਸੀਂ ਐਡਰੈਸ ਭੇਜ ਦਿੱਤਾ ਤੁਹਾਡੇ ਘਰ ਦੇ ਮੂਹਰੇ ਖੜ ਕੇ ਲਾਈਵ ਵੀ ਹੋਊਂਗਾ, ਅਤੇ ਤੁਹਾਨੂੰ ਦੱਸ ਕੇ ਆਊਂਗਾ ਕਿ 19 ਤਰੀਕ ਨੂੰ ਆ ਰਿਹਾ, ਕੋਈ ਬੋਡੀਗਾਰਡ ਨਹੀਂ ਹੋਊਗਾ, ਜਿਹੜੀ ਗੋਲੀ ਮਾਰਨੀ ਹੋਈ, ਜਿਹੜਾ ਬੰਬ ਚਲਾਉਣਾ ਹੋਇਆ, ਜਿਹੜਾ ਕੇਸ ਕਰਨਾ ਹੋਇਆ, ਤੁਸੀਂ ਉੱਥੇ ਪੰਜਾਬ ਆਏ 'ਤੇ ਹੀ ਕਰ ਲਿਓ, ਕਿਉਂਕਿ ਇੱਥੇ ਤਾਂ ਕੋਈ ਕੇਸ ਤੁਹਾਡਾ ਲਾਗੂ ਨਹੀਂ ਹੋਣਾ।
मैं हुण जिहड़ा कल मैं फ्रांस सीगा अज मैं इत्थे यूके हाँ ते तुसी जो कुछ करना होया ना इन्हां माड़े माड़े बंदियां नूं ना फड़ो। ये तो बेचारे शेयर करके अपना माड़ा मोटा बिजनेस चलाउंदे है चैनलों तो पैसा कमाउंदे है। आ बैठा है तुहाडे सामने जिहदी जबान नूं लोक कट कट के अपने चैनलों के पाउंदे है। जिहड़ा काम करना है जिहड़े केस करने एक ना करो तुसी 15 करो। जे तुहाडी कुड़ी जज है उन्हें फैसले ओबियसली मेरे खिलाफ देने है। तुसी लो जे मैं लोकां लई केस लड़ सकता हाँ मैं अपने आप लई क्यों नहीं लड़ सकता। हाँ जे सज़ा अनुसार मैनू जेल होगी तो मैं जेल भुगतण नूं तैयार। जिवें हुण प्रशांत भूषण जी ने कहा कि मैं कुछ भी गलत नहीं किया, मैं तो जज दे गलत कारनामे ते टिप्पणी कीती है। जे इहनूं तुसी क्राइम समझदे हो तो मैं इहदी माफ़ी नहीं मंगूंगा, मेरी डायरी दे विच इह क्राइम नहीं। प्रशांत भूषण जी बड़े बेबाक ते बहुत सुधरे हुए वकील ने सुप्रीम कोर्ट दे, वो इन्नी गल पिछे दबणदे नहीं। ते जिन्ने भी बुद्धिजीवी ने जिन्ने भी पत्रकार ने अज सब तो वड्डी जे मूवमेंट चल रही है प्रशांत भूषण जिहड़े सुप्रीम कोर्ट दिल्ली दे वकील ने उन्हां दे हक दे विच चल रही है। ते इस तरह दीआं आवाज़ां कदे बंद नहीं होणियां चाहीदियां। साडा तां उन्हां दे मुकाबले जिहड़ी आवाज़ है वह बिल्कुल छोटी है, पर छोटियां आवाज़ां तो ही वड्डियां बनदियां है। जे मेजर सिंह चलिया जावे जां किसे कारण करके, हुण करोना च बहुत बंदे चले गए, एक्सीडेंट दे विच बहुत बंदे चले जांदे है, होर कई बीमारियां ऐसियां चिमड़दियां हुंदियां बंदा रातों रात चले जांदा है, पर ये आवाज़ां इंपोर्टेंट ने। मेजर संधु प्रशांत भूषण जां होर बंदे जिहड़े इस जुल्म दे खिलाफ बोलदे आ ओह इंपोर्टेंट नहीं, ओह आवाज़ां इंपोर्टेंट ने। लोक आवाज़ां इन्नियां ज़्यादा बना दो कि यह पोलीटिकल लीडर तुहाडे पैरां दे विच आ जाण। वोटां पैण वालियां एक साल तक ये जड़ियां वोटां एक साल तो बाद सवा साल या डेढ़ साल तक ये अनाउंस हो जानी है पंजाब दे विच भी वोटां पैण वालियां। ते जे लोक आवाज़ पंजाब दे विच उठ गई ये बड़े बड़े तख्ते हिला के रख दू, किसी एक जां दो परिवारां दा जां राजां दा राणियां दा कोई वस नहीं चलना कि तुहाडे नाल कोई भी धक्का कर जे। ये धक्का करन वाले लोग जिहड़े आ पोलीटिकल लोगों ने धनाड़ लोगों ने पैदा किए हुए ने, ये चक के उत्थे वाड़ने हैं जिथे इन्हां दी थां बनदी है। पंजाब दे विच कोई गरीबी नहीं, पंजाब दे सारे लोगों का पैसा इकट्ठा होकर 2-3% लोगों की जेब च चलिया गया। वो लोग कोशिश करते हैं कि जदों मेरे वर्गा कोई होर बंदा उठ के जिहड़ी गलत कम होया जां धक्का होया उहदे खिलाफ आवाज़ उठाऊगा तो ये किसी ना किसी पैसे दे नाल चार वकील खड़े करके चार जजां तो अपने जान पछाण तो फैसला दवा के तुहाडी आवाज़ बंद करन दी कोशिश कर देणगे। जे सारे ही उठ के अपने हकां लई सुचेत हो के बोलण लग जाण, किसानां दे हक दे विच खड़े हो जाण, जिहड़े ऑर्डीनेंस जारी होए है किसानां दे खिलाफ उन्हां दी आवाज़ बुलंद करके खड़े हो जाण, तां किसी की जरूरत नहीं पै सकती कोई पोलीटिकल लीडर जां कोई सरकार तुहानूं दबा सके। क्योंकि सरकार ने राज ते पैसा इकट्ठा लोगों तो करना हुंदा, भावें रुपया रुपया इकट्ठा करे, हर चीज़ ते टैक्स के रूप दे विच पैसा इकट्ठा करके आप अयाशी करदे है। जदों लोग सुचेत हो जाण, लोगों की आवाज़ इन्नी बुलंद हो जाए तो सरकार नूं वक्त पै जांदा, भावें उह सेंटर की सरकार होवे ते भावें स्टेट की सरकार होवे। मैं पहला भी बहुत बारी कहा कि मीडिए ने कदे भी ये सवाल नहीं चुकना पंजाब का मीडिया धनाडा का मीडिया है। धनाड़ लोग अपनी वीडियो पाउण वास्ते अपनी वाहवा कराउण वास्ते उत्थे अपने पैसे देंदे है, ते जदों पैसे चैनल नूं जांदे आ उहदे विचों चैनल दे खर्चे चलाउंदे है। सो इस करके जदों किसे धनाड़ दे खिलाफ आवाज़ उठूगी उहनूं स्प्रैड नहीं कीता जाऊगा। लोक आवाज़ नूं स्प्रैड करन वाले तुहाडे वर्गे लोग होणगे जिहड़े हुण देख रहे ने। जदों उहनां ने एक शेयर मारना है ना तां इह चैनलां दी मजबूरी बन जांदी है, जदों उह आवाज़ इन्नी बुलंद हो जाए फिर चैनल नूं व्यू भी चाहीदे हुंदे आ, फिर उह कट के वीडियो पाउंदे आ, अदरवाइज उह नहीं पाउंदे। ते दूजी गल, मैनू कोई भुख नहीं, मैं जिहड़ी गल कहनी है मैनू 100 बंदा देखदा, मैनू 50 देखदे है, मैनू 40 देखदे है, मैं ये गल तुहाडे तक पहुँचाउंदे रहना आ, ये मेरी जिम्मेवारी है ते मैं इहनू बड़ी सिरपक जिम्मेवारी मेरी समझदा आ, ते तुहाडी जिम्मेवारी है इस चीज़ नू अगे स्प्रैड करना, लोगों नू जागरूक करना। जदों लोग जागरूक हो गए तो मेजर सिंह संधु जिवें अज बोलदा कल्ले कल्ले ने अपने हकां लई बोलना शुरू कर देना, तो ये गौरमेंट नूं हत्थां पैरां दी पै जाणी आ। गौरमेंट किसी भी पार्टी की होवे उदों तक ही वह खांदी पींदी है, उदों तक ही वह लोगों का खून नचोड़ती है जदों तक लोग अवेयर नहीं होंदे।
ਸੋ ਲੋਕਾਂ ਦੀ ਸਟੇਟ ਹੈ, ਲੋਕ ਚੁਣਦੇ ਆ ਨੁਮਾਇੰਦਿਆਂ ਨੂੰ ਇਸ ਸਟੇਟ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ। ਜੇ ਲੋਕਾਂ ਦਾ ਖੂਨ ਚੂਸਿਆ ਜਾਂਦਾ ਹੈ ਸਟੇਟ ਦੇ ਅਹੁਦੇਦਾਰਾਂ ਵੱਲੋਂ, ਤਾਂ ਲੋਕਾਂ ਨੂੰ ਆਪਣੀ ਆਵਾਜ਼ ਬੁਲੰਦ ਕਰਕੇ ਤਖਤਾ ਪਲਟ ਦੇਣਾ ਚਾਹੀਦਾ ਹੈ। ਅਤੇ ਲੋਕਾਂ ਦੇ ਵਿੱਚੋਂ ਭਾਵੇਂ ਖਿਚੜੀ ਸਰਕਾਰ ਬਣ ਜਾਵੇ, ਚੁਣ ਕੇ ਜਿਹੜੇ ਬੰਦੇ ਆਉਂਦੇ, ਜਦੋਂ ਕਿਸੇ ਦੀ ਮੈਜੋਰਿਟੀ ਨਹੀਂ ਹੁੰਦੀ ਨਾ ਵਿਧਾਨ ਸਭਾ ਦੇ ਵਿੱਚ, ਉਦੋਂ ਫਿਰ ਇਹਨਾਂ ਨੂੰ ਸਾਰੇ ਫੈਸਲੇ ਲੈਣੇ ਜਾਂ ਆਪਣੇ ਹਿਸਾਬ ਨਾਲ ਕੰਮ ਕਰਨੇ ਸੌਖੇ ਨਹੀਂ ਹੁੰਦੇ, ਕਿਉਂਕਿ ਹਰੇਕ ਬੰਦਾ ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਦੀ ਲੋਕ ਆਵਾਜ਼ ਬਣਦਾ, ਕੋਈ ਕਿਸੇ ਦੀ, ਉਸ ਵੇਲੇ ਫੈਸਲੇ ਜਿਹੜੇ ਹੈ ਉਹ ਕੁਆਲਿਟੀ ਦੇ ਹੋਣ ਲੱਗ ਜਾਂਦੇ ਹੈ। ਇੱਦਾਂ ਨਹੀਂ ਕਿ ਅੰਦਰ ਦਫ਼ਤਰ 'ਚ ਵੜ ਕੇ ਸਾਰੇ ਸਾਈਨ ਕਰ ਦਿੰਦੇ ਹੈ, ਸਾਰੇ ਕੈਬਨਿਟ ਮੰਤਰੀ ਇੱਕ ਪਾਰਟੀ ਦੇ, ਕਿਸੇ ਨੂੰ ਪੁੱਛਣਾ ਹੀ ਨਹੀਂ। ਵਿਰੋਧੀ ਧਿਰ ਕੀ ਰੌਲਾ ਪਾਉਂਦੀ ਹੈ, ਉਹਦੀ ਕੋਈ ਕੇਅਰ ਨਹੀਂ ਕਰਨੀ। ਸੋ ਇਸ ਕਰਕੇ ਮੈਂ ਜਿਹੜੀਆਂ ਅੱਜ ਗੱਲਾਂ ਪੁੱਛੀਆਂ, ਅਤੇ ਮੈਂ ਕੁਛ ਇੱਕ ਵੀਡੀਓ, ਕੁਛ ਇੱਕ ਜਿਹੜੀਆਂ ਸਕਰੀਨਸ਼ੋਟ ਹੈ, ਮੈਂ ਉਸ ਸਾਡੀ ਲੇਡੀ ਦੇ ਮੈਂ ਪਾਉਣ ਲੱਗਿਆਂ ਇੱਥੇ ਹੀ ਕਮੈਂਟਾਂ ਦੇ ਵਿੱਚ, ਜਦੋਂ ਮੈਂ ਬੰਦ ਕਰੂੰਗਾ ਅਤੇ ਉਹ ਥੋੜ੍ਹੀ ਤੁਸੀਂ ਦੇਖ ਲੈਣਾ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਐਨ ਜੀ ਓ ਆਮ ਪੈਸੇ ਕੁਲੈਕਟ ਕਰਨੇ, ਐਨ ਜੀ ਓ ਦੇ ਖਾਤੇ ਦੇ ਵਿੱਚ ਐਨ ਜੀ ਓ ਦੇ ਕੀ ਅਸੂਲ ਨੇ, ਅਤੇ ਇਹ ਲੋਕ ਕਿਵੇਂ ਪੈਸਾ ਇਕੱਠਾ ਕਰਕੇ ਆਪਣੀ ਲਗਜ਼ਰੀ ਲਾਈਫ ਜਿਉਂਦੇ ਹੈ। ਕੁੜੀਆਂ ਕਰਕੇ ਕੋਈ ਇਹਨਾਂ ਨੂੰ ਕੁਛ ਕਹਿੰਦਾ ਨਹੀਂ ਹੈਗਾ, ਸਾਰੇ ਚੁੱਪ ਕਰ ਜਾਂਦੇ ਹੈ, ਜਿਹੜਾ ਨਾ ਚੁੱਪ ਕਰੇ ਉਹਨੂੰ ਜਾ ਕੇ ਵਡਿਆ ਲੈਂਦੀਆਂ। ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੇ ਹਥਿਆਰ ਕਈ ਵਾਰੀ ਯੂਜ਼ ਕੀਤੇ ਜਾਂਦੇ ਆ ਬੰਦੇ ਨੂੰ ਆਪਣੇ ਮਗਰ ਲਾਉਣ ਵਾਸਤੇ। ਸੋ ਜੇ ਤੁਸੀਂ ਇੱਕ ਥਾਂ 'ਤੇ ਪੱਕੇ ਕਰਮਚਾਰੀ ਹੋ ਪੰਜਾਬੀ ਯੂਨੀਵਰਸਿਟੀ ਦੇ, ਕੀ ਪੰਜਾਬੀ ਯੂਨੀਵਰਸਿਟੀ ਨੂੰ ਪਤਾ ਕਿ ਤੁਸੀਂ ਆਹ ਸਾਈਡ 'ਤੇ ਐਡਾ ਵੱਡਾ ਬਿਜ਼ਨਸ ਕਰਦੇ ਹੋ? ਅਤੇ ਕੀ ਪੰਜਾਬੀ ਯੂਨੀਵਰਸਿਟੀ ਨੂੰ ਪਤਾ ਕਿ ਤੁਸੀਂ ਐਨ ਜੀ ਓ ਚਲਾਉਂਦੇ ਹੋ? ਕੀ ਪੰਜਾਬੀ ਯੂਨੀਵਰਸਿਟੀ ਨੂੰ ਪਤਾ ਕਿ ਤੁਸੀਂ ਮਿਸਟਰੀਜ਼ ਵਰਲਡ ਕੰਪੀਟੀਸ਼ਨ ਕਰਾਉਣ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ ਬਲੈਤ ਵੀ ਜਾਂਦੇ ਹੋ ਅਤੇ ਦੁਬਈ ਦੇ ਵੀ ਕਈ ਗੇੜੇ ਮਾਰ ਕੇ ਆਉਂਦੇ ਹੋ? ਉੱਥੇ ਕਿੱਥੇ ਰਹਿੰਦੇ ਹੋ? ਕੀ ਐਸ਼ਪ੍ਰਸਤੀ ਕਰਦੇ ਹੋ? ਕਿੰਨਾ ਤੁਹਾਡਾ ਖਰਚਾ ਹੁੰਦਾ? ਕਿ ਯੂਨੀਵਰਸਿਟੀ ਨੂੰ ਦੱਸ ਕੇ ਜਾਂਦੇ ਹੋ? ਹੁਣ ਇਹ ਲੇਡੀ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਕੈਨੇਡਾ ਤੋਂ ਇੱਕ ਬੰਦੇ ਦਾ ਟੈਲੀਫੋਨ ਆਇਆ ਸੀ, ਅਜੇ ਪਰਸੋਂ ਹੀ, ਉਹ ਕਹਿੰਦੇ ਸੀ ਕਿ ਹੁਣ ਸਾਡੇ ਲੋਕਡਾਊਨ ਨਾ ਹੁੰਦਾ ਤਾਂ ਹੁਣ ਤੱਕ ਕੈਨੇਡਾ ਤੋਂ ਵੀ ਪੈਸੇ ਬਹੁਤ ਇਕੱਠੇ ਕਰਕੇ ਲੈ ਜਾਣੇ ਸੀ, ਸਿਰਫ ਅਤੇ ਸਿਰਫ ਮਿਸਿਜ਼ ਪੰਜਾਬਣ ਵਰਲਡ ਪੰਜਾਬਣ ਦਾ ਸ਼ੋਅ ਕਰਾ ਕੇ, ਅਤੇ ਇਹਨਾਂ ਨੇ ਐਡਵਰਟਾਈਜ਼ ਕਰਨਾ ਸ਼ੁਰੂ ਕਰ ਦਿੱਤਾ ਸੀ। ਤਾਂ ਮੈਂ ਬੇਨਤੀ ਕਰਦਾ, ਜਿਹੜੀਆਂ ਵੀ ਵੱਡੇ ਵੱਡੇ ਘਰਾਂ ਦੀਆਂ ਜਨਾਨੀਆਂ ਇਸ ਤਰ੍ਹਾਂ ਦੇ ਲੋਕਾਂ ਨਾਲ ਲੱਗੀਆਂ ਹੋਈਆਂ, ਪਲੀਜ਼ ਉਹਨਾਂ ਦੇ ਹਸਬੈਂਡ ਨੂੰ ਬੇਨਤੀ ਹੈ ਕਿ ਆਪਣੀਆਂ ਜਨਾਨੀਆਂ ਨੂੰ ਇਹ ਪੁੱਛ ਲਿਆ ਕਰੋ ਕਿਹੜੇ ਫੰਕਸ਼ਨ 'ਤੇ ਜਾਂਦੇ ਹੋ, ਕਿੱਥੇ ਜਾਂਦੇ ਹੋ, ਕਿਉਂਕਿ ਜਦੋਂ ਪਰਦੇ ਫਾਸ ਹੋਣੇ ਹੈ ਕਿਤੇ ਤੁਹਾਨੂੰ ਵੀ ਕੋਈ ਸ਼ਰਮਿੰਦਗੀ ਨਾ ਸਹਿਣੀ ਪੈ ਜਾਵੇ ਜਨਾਨੀਆਂ ਕਰਕੇ, ਕਿਉਂਕਿ ਜਨਾਨੀਆਂ ਦੀ ਇੰਟਰਟੇਨਮੈਂਟ ਹੁੰਦੀ ਹੈ, ਉਹ ਵਿਚਾਰੀਆਂ ਜ਼ਿਆਦਾ ਪੁੱਛਦੀਆਂ ਨਹੀਂ। ਸੂਟ ਪਾਉਣ ਦਾ, ਸਾੜੀਆਂ ਪਾਉਣ ਦਾ ਮੌਕਾ ਮਿਲ ਜਾਂਦਾ, ਥੋੜ੍ਹਾ ਸਟੇਜਾਂ 'ਤੇ ਨੱਚਣ ਦਾ ਮੌਕਾ ਮਿਲ ਜਾਂਦਾ, ਪਰ ਜਿਸ ਬੰਦੇ ਨਾਲ ਗੱਲਬਾਤ ਉਹਨਾਂ ਦੀ ਹੁੰਦੀ ਹੈ, ਜਿਹੜਾ ਬੰਦਾ ਉਹਨਾਂ ਨੂੰ ਲੈ ਕੇ ਜਾਂਦਾ, ਉਹ ਕੀ ਕਰਾਉਂਦਾ ਹੈ, ਉਹ ਕਈ ਵਾਰੀ ਹਸਬੈਂਡ ਨੂੰ ਨਹੀਂ ਪਤਾ ਹੁੰਦਾ। ਮੈਂ ਸਾਰੇ ਘਰ ਵਾਲਿਆਂ ਨੂੰ ਜਾਂ ਰਿਸਪੋਂਸੀਬਲ ਟੱਬਰਾਂ ਦੇ ਬੰਦਿਆਂ ਨੂੰ, ਜੇ ਉਹਨਾਂ ਦੀਆਂ ਕੁੜੀਆਂ ਜਾਂ ਉਹਨਾਂ ਦੀਆਂ ਘਰ ਵਾਲੀਆਂ ਇਸ ਤਰ੍ਹਾਂ ਦੀਆਂ ਜਨਾਨੀਆਂ ਨਾਲ ਬਾਹਰ ਜਾਂਦੀਆਂ, ਮੈਂ ਇੱਕ ਵਾਰ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਪਰਖ ਲੈਣਾ, ਪਰਖ ਕੇ ਜਿੱਥੇ ਵੀ ਤੁਹਾਡਾ ਜੀ ਜਾਂਦਾ ਅਤੇ ਉਹਨੂੰ ਬੇਸ਼ੱਕ ਭੇਜੋ, ਪਰ ਪਰਖ ਲਵੋ ਕਿਤੇ ਤੁਸੀਂ ਕਿਸੇ ਗਲਤ ਸਕੰਜੇ ਤਾਂ ਨਹੀਂ ਫਸਣ ਜਾ ਰਹੇ, ਕਿਉਂਕਿ ਜਿਹੜੀਆਂ ਵੀਡੀਓ ਰਿਲੀਜ਼ ਹੁੰਦੀਆਂ ਉਹਦੇ ਵਿੱਚ ਬਹੁਤ ਸਾਰੀਆਂ ਜਨਾਨੀਆਂ ਨਜ਼ਰ ਆਉਂਦੀਆਂ, ਦੇਖਦੀਆਂ, ਅਤੇ ਉੱਥੇ ਬੈਨਰ ਵੀ ਲਾਏ ਹੁੰਦੇ ਆ ਕਿ ਜੇ ਰੇਨਬੋ ਐਨ ਜੀ ਓ ਦਾ ਫੰਕਸ਼ਨ ਹੈ ਅਤੇ ਇਹਨੂੰ ਉਬਰਾਏ ਸਾਹਿਬ ਸਪੋਰਟ ਕਰ ਰਹੇ ਨੇ, ਇਹਨੂੰ ਮੇਰਾ ਖਿਆਲ ਹੈ ਕਿ ਐਸ ਪੀ ਉਬਰਾਏ ਸਾਹਿਬ ਤਾਂ ਬਹੁਤ ਹੁਸ਼ਿਆਰ ਬੰਦੇ ਨੇ, ਕਿ ਉਹਨਾਂ ਨੂੰ ਇਹ ਪਤਾ ਨਹੀਂ ਕਿ ਜਿਹੜੀ ਐਨ ਜੀ ਓ ਹੁੰਦੀ ਹੈ ਉਹਦੇ ਵਿੱਚ 7 ਮੈਂਬਰ ਹੁੰਦੇ ਨੇ, ਅਤੇ ਉਹਨਾਂ 'ਚ ਆਪਸ ਦੇ ਵਿੱਚ ਇੱਕ ਦੂਜੇ ਦਾ ਕਿਸੇ ਨਾਲ ਵੀ ਰਿਸ਼ਤੇਦਾਰੀ ਨਹੀਂ ਹੋਣੀ ਚਾਹੀਦੀ, ਕੋਈ ਕੰਸੈਂਟ ਨਹੀਂ ਹੋਣੀ ਚਾਹੀਦੀ ਕਿਸੇ ਵੀ ਤਰੀਕੇ ਦੀ, ਅਤੇ ਆਪਸ ਦੇ ਵਿੱਚ ਅਲੱਗ ਅਲੱਗ ਹੋਣੇ ਚਾਹੀਦੇ, ਦੂਰੋਂ ਨੇੜੇ ਹੋਣੇ ਚਾਹੀਦੇ ਹੈ, ਅਤੇ ਉਹਦਾ ਜਿਹੜਾ ਖਾਤਾ ਉਹ ਸੈਂਟਰ ਗੌਰਮੈਂਟ ਤੋਂ ਲੈਣਾ ਪੈਂਦਾ, ਉਹਦਾ ਜਿਹੜਾ ਕੋਡ ਹੈ, ਫਿਰ ਉਹਦਾ ਖਾਤਾ ਖੁੱਲ੍ਹਦਾ, ਫਿਰ ਫੋਰਨ ਦੀ ਕਰੰਸੀ ਉਹਦੇ ਵਿੱਚ ਪਾਉਣ ਦੀ ਇਜਾਜ਼ਤ ਪੈਂਦੀ ਹੈ, ਅਤੇ ਬਹੁਤ ਜ਼ਿਆਦਾ ਝਗੜੇ ਅਤੇ ਝਮੇਲੇ ਨੇ। ਕਿਰਪਾ ਕਰਕੇ ਤੁਸੀਂ ਇਹ ਚੀਜ਼ਾਂ ਘੋਖ ਲਵੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਲੇਡੀਜ਼ ਵੀ ਪ੍ਰੋਬਲਮ 'ਚ ਪੈ ਜਾਂਦੀਆਂ। ਅਗਲੇ ਐਪੀਸੋਡ ਦੇ ਵਿੱਚ ਕਿਹੜੀਆਂ ਕਿਹੜੀਆਂ ਲੇਡੀਜ਼ ਤੋਂ ਇੰਗਲੈਂਡ ਆਉਣੇ ਵਾਲੇ, ਜਿਹੜੇ ਇੰਗਲੈਂਡ ਆਉਣ ਦੇ ਝਾਕੇ ਦੇ ਵਿੱਚ ਮੈਂ ਤੁਹਾਨੂੰ ਇੰਗਲੈਂਡ ਲੈ ਕੇ ਚੱਲੀ ਹਾਂ ਅਤੇ ਕਿੰਨੇ ਕਿੰਨੇ ਲੱਖ ਰੁਪਈਆ ਲਿਆ, ਉਹਨਾਂ ਦਾ ਮੋੜਿਆ ਜਾਂ ਨਹੀਂ ਮੋੜਿਆ, ਉਹਨਾਂ ਲੇਡੀਜ਼ ਦੇ ਵੀ ਮੇਰੇ ਨਾਲ ਕੰਟੈਕਟ ਨੇ, ਪਰ ਹਜੇ ਤੱਕ ਉਹ ਕਨਵਿੰਸ ਨਹੀਂ ਹੋਈਆਂ ਕਿ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਆਉਣਾ ਜਾਂ ਨਹੀਂ ਆਉਣਾ। ਪਰ ਮੈਂ ਫਿਰ ਵੀ ਬੇਨਤੀ ਕਰਦਾ ਕਿ ਤੁਸੀਂ ਇਹ ਪ੍ਰੋਬਲਮ 'ਚ ਪਓ ਹੀ ਨਾ, ਤੁਸੀਂ ਪਹਿਲਾਂ ਇਹ ਦੇਖ ਲਓ ਕਿ ਇਹ ਲੇਡੀ ਦਾ ਆਪ ਕੀ ਆਧਾਰ ਹੈ, ਕੀ ਇਹ ਇੰਗਲੈਂਡ 'ਚ ਪੱਕੀ ਹੈ, ਕੀ ਇਹ ਤੁਹਾਡੀਆਂ ਲੇਡੀਜ਼ ਨੂੰ ਜਾਂ ਕੁੜੀਆਂ ਨੂੰ ਇਹ ਪਰਮਿਟ ਬਣਾ ਕੇ ਬਲੈਤ ਲੈ ਕੇ ਜਾ ਸਕਦੀ ਹੈ? ਝੂਠੇ ਲਾਰਿਆਂ ਦੇ ਵਿੱਚ ਤੁਸੀਂ ਨਾ ਫਸੋ,
ਤੇ ਝੂਠੇ ਲਾਰਿਆਂ ਦੇ ਵਿੱਚ ਜਿਹੜੇ ਬੰਦੇ ਇੱਕ ਵਾਰੀ ਫਸ ਗਏ ਤੇ ਉਹ ਆਪਣਾ ਪੈਸਾ ਉਜਾੜ ਲੈਂਦੇ ਆ, ਨਾ ਘੱਟਦੇ ਰਹਿੰਦੇ ਆ ਨਾ ਘੱਟਦੇ ਰਹਿੰਦੇ ਆ। ਪਹਿਲਾਂ ਜਿਹੜਾ ਬੰਦਾ ਤੁਹਾਨੂੰ ਇਹ ਕਹਿ ਰਿਹਾ ਨਾ ਕਿ ਮੈਂ 1,00,000 ਰੁਪਈਆ ਦਿਉ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ, ਤੇ ਉਹ ਕੀ ਕਰਾਉਣਗੇ ਤੁਹਾਡੇ ਤੋਂ? ਤੁਸੀਂ ਕਿੱਥੇ ਚੱਲੇ ਹੋ? ਉਹਨਾਂ ਦੀ ਕੀ ਅਥਾਰਟੀ ਹੈ? ਉਹ ਕਿੱਥੋਂ ਸਪੋਂਸਰਸ਼ਿਪਾਂ ਲਿਆਉਣਗੇ? ਉਹ ਚਲੋ ਜੇ ਸਪੋਂਸਰਸ਼ਿਪਾਂ ਲਿਆਉਣਗੇ ਤਾਂ ਉੱਥੇ ਜਾ ਕੇ ਤੁਸੀਂ ਕੀ ਕਰੋਗੇ? ਜੇ ਉੱਥੇ ਫਿਰ ਇਕੱਲੀਆਂ ਕੁੜੀਆਂ ਨੂੰ ਛੱਡ ਦਿੱਤਾ ਗਿਆ, ਗਿੱਧਾ ਪਾਉਣ ਦੇ ਬਹਾਨੇ ਤੁਹਾਨੂੰ ਸਪੋਂਸਰ ਕਰਕੇ ਕਿਸੇ ਤੋਂ ਲੈ ਵੀ ਗਏ, ਤਾਂ ਫਿਰ ਤੁਹਾਡੀਆਂ ਕੁੜੀਆਂ ਅੱਗੇ ਕੀ ਕਰਨਗੀਆਂ? ਅੱਗੇ ਕਿੱਥੇ ਜਾਣਗੀਆਂ? ਉਹ ਤੁਹਾਨੂੰ ਨਹੀਂ ਪਤਾ ਜਿਹੜੇ ਅਸੀਂ ਰਹਿ ਰਹੇ ਹਾਂ। ਸਿਰਫ ਤੇ ਸਿਰਫ ਇਸ ਕਰਕੇ ਮੈਂ ਇਹਨਾਂ ਦੇ ਫੰਕਸ਼ਨ 'ਚ ਵਿਘਨ ਨਹੀਂ ਪਾਇਆ ਕਿ ਇਹਨਾਂ ਦੇ ਨਾਲ ਜਸਬੀਰ ਸਿੰਘ ਡੇਰੇਵਾਲ ਜੁੜੇ ਹੋਏ ਸੀ, ਜਿਹੜੇ ਮੇਰੇ ਬਹੁਤ ਪੁਰਾਣੇ ਮਿੱਤਰ ਨੇ। ਮੈਂ ਕਿਹਾ ਵੀ ਜੇ ਇਹਨਾਂ ਦਾ ਕੋਈ ਫੰਕਸ਼ਨ ਬੰਕ ਕਰਾਇਆ ਜਾਂ ਫਿਰ ਉੱਥੇ ਲੋਕਾ ਕਰਾਇਆ ਜਾਂ ਉਹਨੂੰ ਪੌਜ਼ ਕਰਾਇਆ ਜਾ ਕੇ, ਅਤੇ ਜਾਂ ਇਮੀਗ੍ਰੇਸ਼ਨ ਨੂੰ ਕੋਈ ਸ਼ਿਕਾਇਤ ਕੀਤੀ, ਤਾਂ ਉਹਨੂੰ ਬਹੁਤ ਘਾਟਾ ਪੈ ਜਾਣਾ। ਸੋ ਇਸ ਕਰਕੇ ਅਸੀਂ ਨਹੀਂ ਕੀਤਾ। ਪਰ ਮੈਨੂੰ ਇਕੱਲੀ ਇਕੱਲੀ ਐਕਟੀਵਿਟੀ ਦਾ ਪਤਾ ਸੀ, ਮੈਨੂੰ ਹਾਲ ਦਾ ਵੀ ਪਤਾ ਸੀ, ਅਤੇ ਮੈਨੂੰ ਇਹ ਵੀ ਪਤਾ ਸੀ ਕਿ ਫੰਕਸ਼ਨ 19 ਤਰੀਕ ਨੂੰ ਹੈ, 9 ਵਜੇ ਹੋਣਾ। ਪਰ ਮੈਂ ਫਿਰ ਵੀ ਆਪਣੇ ਦੋਸਤ ਦੀ ਨੁਕਸਾਨ ਨਾ ਹੋਵੇ ਕੋਈ, ਤਾਂ ਉਹਦੇ ਕਰਕੇ ਮੈਂ ਕੁਛ ਨਹੀਂ ਕੀਤਾ। ਪਰ ਮੈਂ ਨੈਨਸੀ ਘੁੰਮਣ ਜੀ ਤੁਹਾਨੂੰ ਐਡਵਾਈਸ ਕਰਦਾ ਕਿ ਨੈਕਸਟ ਟਾਈਮ ਜਦੋਂ ਤੁਸੀਂ ਆਉਣਾ ਤਾਂ ਪ੍ਰੋਪਰ ਵਰਕ ਪਰਮਿਟ ਲੈ ਕੇ ਆਓ, ਕਿਉਂਕਿ ਜਿਹੜੇ ਇਹ ਤੁਹਾਡੇ ਫੰਕਸ਼ਨ ਨੇ, ਸ਼ੋਅ ਔਰਗਨਾਈਜ਼ ਨੇ, ਇਹ ਵਿਜ਼ਟਰ ਬੰਦਾ ਬਿਲਕੁਲ ਨਹੀਂ ਕਰਾ ਸਕਦਾ, ਟੋਟਲੀ ਇਲੀਗਲ ਨੇ, ਅਤੇ ਤੁਸੀਂ ਅੰਦਰ ਹੋ ਸਕਦੇ ਹੋ। ਅਤੇ ਇੱਕ ਵਾਰੀ ਤੁਹਾਨੂੰ ਅਸੀਂ ਕੁਛ ਨਹੀਂ ਕਿਹਾ ਹੈਗਾ, ਪਰ ਦੂਜੀ ਵਾਰੀ ਜੇ ਤੁਸੀਂ ਐਸਾ ਕੰਮ ਕਰਨਾ ਤਾਂ ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹਨੂੰ ਪ੍ਰੋਪਰ ਚੈਨਲ ਦੇ ਥਰੂ ਆਓ ਤਾਂ ਸ਼ੋਅ ਕਰਾਓ। ਇੱਕ ਨਹੀਂ ਕਰਾਓ, 10 ਕਰਾਓ। ਮੈਂ ਕਹਿੰਦਾ ਮਿਸ ਵਰਲਡ ਪੰਜਾਬਣਾ ਤੁਸੀਂ ਇਕੱਲੇ ਇਕੱਲੇ ਦੇਸ਼ 'ਚੋਂ ਕੱਢੋ, ਪਰ ਵਿਜ਼ਟਰ ਆ ਕੇ ਲੋਕਾਂ ਨੂੰ ਲਾਰੇ ਲਾ ਕੇ, ਲੋਕਾਂ ਦੀਆਂ ਧੀਆਂ ਭੈਣਾਂ ਬਾਹਰ ਲੈ ਕੇ ਜਾਣ ਵਾਸਤੇ ਫੰਡ ਇਕੱਠਾ ਕਰਕੇ ਨਾ ਇੱਥੇ ਆਓ। ਕਿਤੇ ਨਾ ਕਿਤੇ ਜਿਹੜੇ ਤੁਹਾਡੇ ਭਾਂਡੇ ਹੈ ਇਹ ਖੜਕ ਜਾਣੇ ਹੈ, ਤੁਹਾਡੇ ਤੋਂ ਇਹ ਇਕੱਠੇ ਨਹੀਂ ਕੀਤੇ ਜਾਣੇ। ਸੋ ਇਸ ਕਰਕੇ ਮੈਂ ਬੇਨਤੀਆਂ ਹੀ ਕਰਦਾ, ਅਤੇ ਮੈਂ ਜਿਹੜੇ ਪੁੱਛੇ ਹੋਏ ਸਵਾਲ ਹੈ SP ਓਬਰਾਏ ਸਾਹਿਬ ਨੂੰ ਵੀ ਦੁਬਾਰਾ ਕੋਸ਼ਿਸ਼ ਕਰਦਾ ਕਿ ਉਹ ਆ ਕੇ ਵੀਡੀਓ 'ਤੇ ਇਹ ਦੱਸਣ, ਅਤੇ ਬਾਕੀ ਜਿਹੜੇ ਸਰਪੰਚ ਸਾਹਿਬ ਸੀ ਫੱਗਣ ਮਾਜਰੇ ਦੇ, ਉਹਨਾਂ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਅਤੇ ਇਹ ਕੇਸ ਜਿਹੜਾ ਆ ਇੱਥੇ ਬੰਦ ਨਹੀਂ ਹੋਣ ਵਾਲਾ। ਪਰ ਲੋਕਾਂ ਦੀ ਆਵਾਜ਼ ਦੀ ਸਪੋਰਟ, ਪਿੰਡ ਦੇ ਲੋਕਾਂ ਦੀ, ਇਲਾਕੇ ਦੇ ਲੋਕਾਂ ਦੀ, ਤਾਂ ਕਿ ਐਸੇ ਜਿਹੜੇ ਮਗਰਮੱਛ ਨੇ ਦੁਬਾਰਾ ਝੂਠੇ ਲਾਰਿਆਂ ਦੇ ਵਿੱਚ ਝੂਠੀਆਂ ਸੁਪਨੇ ਦਿਖਾ ਕੇ ਤੁਹਾਡੀ ਕੋਈ ਵੀ ਚੀਜ਼ ਹਥਿਆਉਣ ਨਾ। ਇਹ ਸਾਰਾ ਗਰੀਬ ਲੋਕਾਂ ਦੇ ਘਾਣ ਹੁੰਦੇ ਹੋਏ ਸਾਰੇ ਬੰਦ ਹੋਣ, ਤਾਂ ਪਲੀਜ਼ ਕਿਰਪਾ ਕਰਕੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਇਹਨਾਂ ਗੱਲਾਂ ਨੂੰ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤੁਸੀਂ ਸ਼ੇਅਰ ਕਰ ਲੈਣਾ, ਅਤੇ ਅੱਗੇ ਤੋਂ ਫਿਰ ਅਗਲੇ ਹਫ਼ਤੇ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਨਸ਼ਰ ਹੋਵਾਂਗੇ। ਉਹਦੇ ਵਿੱਚ ਜਿਹੜੀਆਂ ਗੱਲਾਂ ਰਹਿ ਗਈਆਂ ਉਹ ਮੈਂ ਕਰੂੰਗਾ। ਪੇਜ ਮੇਰੇ ਕੋਲ ਬਹੁਤ ਨੇ, ਕਿਉਂਕਿ ਜਿਹੜਾ ਤੁਹਾਡਾ ਲਾਈਵ ਹੈ ਇਹ ਲੰਮਾ ਹੋ ਜਾਣਾ, ਕਿਉਂਕਿ ਇੰਡੀਆ ਤੋਂ ਸਾਰੇ ਕਾਗਜ਼ ਜਿਹੜੇ ਆ ਇਹ ਮੰਗਾਏ ਹੋਏ ਆ। ਕੁਛ ਦਿੱਲੀ ਤੋਂ ਆਏ ਨੇ ਜੀ, NGO ਆਫਿਸਿਸ ਤੋਂ, ਅਤੇ ਕੁਛ ਪੰਜਾਬ ਪੁਲਿਸ ਦੇ, ਪੰਜਾਬ ਦੇ ਪੁਲਿਸ ਵਾਲੇ ਦੇ ਥਾਣੇ ਦੇ ਵਿੱਚੋਂ ਕਢਾਉਣੇ ਪਏ ਹੈ, ਅਤੇ ਕੁਛ RTI ਦੇ ਕਾਗਜ਼ ਨੇ ਜਿਹੜੇ ਮੇਰੇ ਕੋਲ ਨੇ। ਅਤੇ ਜਦੋਂ ਫਿਰ ਹੋਰ ਖੁੱਲ੍ਹਾ ਸਮਾਂ ਹੋਇਆ ਫਿਰ ਤੁਹਾਡੀ ਨਜ਼ਰ ਹੋਵਾਂਗੇ, ਅਤੇ ਪਰ ਉਦੋਂ ਤੱਕ ਤੁਸੀਂ ਆਪਣਾ ਖਿਆਲ ਰੱਖਣਾ। ਅਗਲੇ ਹਫ਼ਤੇ ਫਿਰ ਮਿਲਾਂਗੇ ਇੱਕ ਹੋਰ, ਇਹ ਤੀਜਾ ਐਪੀਸੋਡ ਸੀ, ਚੌਥਾ ਐਪੀਸੋਡ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।